लेकिन असीं खुशी और गमी दे मौके दे रब रहमान दियां रज के ना फरमानियां करने सानू चाहिए कि असल मोमिन बंदा हो ये ना जिंदी खुशी और गमी भी रब और रसूल दे मुताबिक होए और साडे ए मिजाज बन चुके ने कि असी हर वो कम खुशी होए गमी होए रब ते उनके रसूल की ना फरमानी अंदर ही करना तो फिर असी आने फजी रहमतां साढ़े कोल नहीं आंदियां ओए चवलां तू मारना रज के रब उनके रसूल की ना फरमानी करना रज के बर कैफ मैं इधर नहीं जाना चाहता। कल चूंकि 5 फरवरी है इनू यौमे यकजहती कश्मीर के नाम तो याद किया जाता असी दुआ ही कर सकने अल्लाह अपने उस खिताए अरज न मुकम्मल आजादियां ता फरमाए और जेड़े लोग उन्होंने जुलम करते ने अल्लाह उन्होंने निस्तो नाबूद और इबरत का निशान बनाए। आइए बिला तखीर गल शुरू करिए अल्लाह ताला सही हक सच बयान करन दी तौफीक अता फरमाए। पिछला जुमा हिस्सा ए दौम जो सी वो सी इससे पहुंचे सां कि हजरत यूसुफ अलैहिस्सलातु वस्सलाम अपनी वालदा माजदा की कबर उते ने बैठे ने दुआवां और इल्तिजावां करदे ने फिर आप नूं ले जाया जांदा है मिस्र दे बाजार अंदर और जिहड़ी कबर है ना एन जी एक दफा मेरे ताड़े पीरो मुर्शिद जनाबे मुहम्मद रसूलुल्लाह सल्लल्लाहु अलैहि वसल्लम आवाज नूं थोड़ा जिहा घटाओ बताओ जिहड़ा साउंड है ना थोड़ा होर आवाज घटा दो आवाज सही बनन दी। एक दफा ना नबी अलैहि सलातु वसलाम अपने असहाब दे नाल जा रहे ने साउंड थोड़ा खोलो जा रहे ने ते रास्ते दे अंदर एक कब्रस्तान आया एक कबर आई ते आप अलैहि सलातु वसलाम उंदे ते बैठ के रोन लग पे आंसू बहान लग पे तो सहाबा ने देखिया उन्हें भी आंसू बहाने शुरू कर दिते तो आका फरमाते ने साहब तुसी क्यों रोंदे पे जे क्यों आंसू बहाते पे जे असाब कहन लगे आका असी तुहानू देखे आका फरमाते ने सहाबा ए मेरी वालदा माजदा की कबर है यानी यूसुफ भी अपनी वालदा माजदा की कबर ते रोए कुरामिना दे लाल सलातु वसलाम भी रोए। आइए हुण मिस्र दे बाजार अंदर ने ते दरियाए नील ते सैयदना यूसुफ नूं गुसल कराया जांदा गुसल करदे ने ते ऐ वो लोग काफले वाले जिन्हां खरीदे है ना उन्हां मिस्र दे अंदर इस बाजार दे अंदर सैयदना यूसुफ नूं लिआंदा ते लोगां दा ताना लगे है कि असी यूसुफ नूं इस बच्चे नूं देखिए बड़ा खूबसूरत है। आइए जरा अल्लाह दा कुरान है हिस्सा तीसरा खुतबा जुमा साडा सैयदना यूसुफ दे शान मुकाम फजाइल ते अल्लाह फरमांदे ने ऐ मेरे महबूब पैगंबर जनाबे मुहम्मद सल्लल्लाहु अलैहि वसल्लम अल्लाह फरमांदे ने वकाल अल्लज़ी इश्तराहु मिन मिस्र लिइम्रअतिहि अकरिमी मस्वाहु असा अन यन्फअना औ नत्तखिज़हु वलदा इंज सैयदना यूसुफ इंज बच्चे ने इन्हां नूं
ਖਰੀਦਿਆ ਜਾਂਦਾ ਹੈ ਤੇ ਇੰਜ ਮਿਸਰ ਦੇ ਬਾਜ਼ਾਰ ਅੰਦਰ ਲਿਆਂਦਾ ਹੈ ਤੇ ਇੰਜ ਲੋਕਾਂ ਦਾ ਤਾਨਾ ਲੱਗਿਆ ਹੈ ਕਿ ਅਸੀਂ ਦੇਖੀਏ ਸੁਣਿਆ ਬੱਚਾ ਬੜਾ ਖੂਬਸੂਰਤ ਹੈ ਬੜਾ ਹੁਸੀਨ ਬੜੇ ਬੜੇ ਲੋਕ ਆਉਂਦੇ ਪਏ ਨੇ ਵੇਖਣ ਵਾਸਤੇ ਕਿ ਅਸੀਂ ਖਰੀਦਦਾਰ ਬਣ ਜਾਈਏ ਇਹ ਜਿਨ੍ਹਾਂ ਨੇ ਲਿਆਂਦਾ ਹੈ ਸੈਯਦਨਾ ਯੂਸਫ ਨੂੰ ਖਰੀਦਿਆ ਹੈ ਇਹ ਆਉਂਦੇ ਨੇ ਅਸੀਂ ਕੱਲ ਮਿਸਰ ਦੇ ਬਾਜ਼ਾਰ ਅੰਦਰ ਇਸ ਬੱਚੇ ਨੂੰ ਫਰੋਖਤ ਕਰ ਦਿਆਂਗੇ ਇਹਨੂੰ ਵੇਚ ਦਿਆਂਗੇ ਇਹਨੂੰ ਫਰੋਖਤ ਕਰ ਦਿਆਂਗੇ ਤੇ ਜਦੋਂ ਅਗਲਾ ਦਿਨ ਆਉਂਦਾ ਹੈ ਸੈਯਦਨਾ ਯੂਸਫ ਨੂੰ ਇੰਜ ਨਾ ਬੋਲੀ ਵਾਸਤੇ ਲਿਆਇਆ ਜਾਂਦਾ ਹੈ ਕੋਈ ਲੋਕ ਲੱਖਾਂ ਲੈ ਕੇ ਆਉਂਦਾ ਪਿਆ ਕੋਈ ਹਜ਼ਾਰਾਂ ਲੈ ਕੇ ਆਉਂਦਾ ਪਿਆ ਇੱਕ ਬੁੜੀਆ ਇੱਕ ਮਾਈ ਵੀ ਆਈ ਏ ਹੱਥ ਅੰਦਰ ਨੇ ਅੱਡੀ ਪਕੜੀ ਹੋਈ ਏ ਸੂਦਰ ਪਕੜਿਆ ਧਾਗਾ ਪਕੜਿਆ ਹੋਇਆ ਏ ਤੇ ਆਂਦੀ ਏ ਐਸ ਗੁਲਾਮ ਐਸ ਬੱਚੇ ਦੇ ਮਾਲਕ ਐ ਮੇਰੇ ਕੋਲੋਂ ਸੂਦਰ ਤੇ ਅੱਡੀ ਲੈ ਲੈ ਐ ਬੱਚਾ ਮੈਨੂੰ ਫਰੋਖਤ ਕਰ ਦੇ ਐ ਆਂਦਾ ਬੀਬੀ ਐ ਮਾਈ ਤੂੰ ਚੱਲੀ ਹੋਈ ਫਿਰਨੀ ਏ ਲੋਕ ਇੱਥੇ ਹਜ਼ਾਰਾਂ ਲੈ ਕੇ ਆਏ ਨੇ ਲੋਕ ਇੱਥੇ ਦਿਰਮੋ ਦਿਨਾਰ ਲੈ ਕੇ ਆਏ ਨੇ ਤੇ ਤੂੰ ਐ ਧਾਗਾ ਲੈ ਕੇ ਆਈ ਇਸ ਬੱਚੇ ਨੂੰ ਖਰੀਦਣ ਵਾਸਤੇ ਇਸ ਗੁਲਾਮ ਨੂੰ ਖਰੀਦਣ ਵਾਸਤੇ ਤੇ ਆਉਂਦੀ ਏ ਇਸ ਗੁਲਾਮ ਦੇ ਮਾਲਕ ਮੈਨੂੰ ਵੀ ਪਤਾ ਮੈਂ ਇਸ ਬੱਚੇ ਨੂੰ ਖਰੀਦ ਨਹੀਂ ਸਕਦੀ ਲੇਕਿਨ ਇਤਨਾ ਹੁਸੀਨ ਇਤਨਾ ਖੂਬਸੂਰਤ ਏ ਮੈਂ ਤੇਂਦੇ ਖਰੀਦਦਾਰਾਂ ਚ ਆਪਣਾ ਨਾਮ ਲਿਖਾਉਣ ਵਾਸਤੇ ਆਈ ਹਾਂ ਓ ਵੀਰਿਓ ਅੱਜ ਅਸੀਂ ਵੀ ਸੈਯਦਨਾ ਯੂਸਫ ਦੀ ਸ਼ਾਨ ਮੁਕਾਮ ਅੰਦਰ ਆਪਣਾ ਨਾਮ ਲਿਖਾਉਣ ਵਾਸਤੇ ਆਪ ਦਾ ਜ਼ਿਕਰ ਤੇ ਆਪ ਦਾ ਤਜ਼ਕਰਾ ਕਰਨੇ ਪਏ ਹਾਂ ਬਰ ਕੈਫਾ ਇੰਜ ਨਾ ਹੁਣ ਬੋਲੀਆਂ ਲੱਗਦੀਆਂ ਪਈਆਂ ਤੇ ਇਹ ਜਿਹੜਾ ਮਿਸਰ ਦਾ ਬਾਦਸ਼ਾਹ ਬਾਜ਼ ਨੇ ਆਖਿਆ ਇਹ ਬਾਦਸ਼ਾਹ ਦਾ ਵਜ਼ੀਰ ਸੀ ਬਰ ਕੈਫੇ ਨੂੰ ਅਜ਼ੀਜ਼ ਮਿਸਰ ਗੁਰਾਮ ਨੇ ਆਖਿਆ ਤੇ ਇਹਦਾ ਗੁਜ਼ਰ ਹੋਇਆ ਇਹਨੇ ਦੇਖਿਆ ਲੋਕ ਬੜੇ ਜਮਾ ਨੇ ਇਹ ਵੀ ਆ ਗਿਆ ਇਹਨੇ ਦੇਖਿਆ ਇੱਕ ਬੱਚਾ ਬੜਾ ਖੂਬਸੂਰਤ ਹੈ ਬੜਾ ਹੁਸੀਨ ਬੱਚਾ ਹੈ ਤੇ ਇਹਦੇ ਕਰੀਬ ਆਉਂਦਾ ਹੈ ਮਾਲਕ ਦੇ ਕਰੀਬ ਆਉਂਦਾ ਹੈ ਆਉਂਦਾ ਇਹਨੂੰ ਵੇਚਣਾ ਚਾਹੁੰਦਾ ਹੈ ਜੀ ਵੇਚਣਾ ਚਾਹੁੰਦਾ ਵਾ ਇੱਕ ਲੱਖ ਤੋਂ ਬੋਲੀ ਸ਼ੁਰੂ ਹੁੰਦੀ ਹੈ ਗੱਲ ਇੱਥੇ ਮੁੱਕਦੀ ਹੈ ਇਹ ਜਿਹੜਾ ਤਰਾਜ਼ੂ ਹੈ ਇਹ ਜਿਹੜਾ ਮਿਜ਼ਾਨ ਹੈ ਇਹਦੇ ਇੱਕ ਪਲੜੇ ਦੇ ਅੰਦਰ ਇਸ ਬੱਚੇ ਨੂੰ ਰੱਖਿਆ ਜਾਏ ਇਸ ਗੁਲਾਮ ਨੂੰ ਰੱਖਿਆ ਜਾਏ ਤੇ ਦੂਸਰੇ ਪਲੜੇ ਦੇ ਅੰਦਰ ਇਹਦੇ ਵਜ਼ਨ ਦੇ ਬਰਾਬਰ ਸੋਨਾ ਰੱਖਿਆ ਜਾਏ ਇਹਦੇ ਵਜ਼ਨ ਦੇ ਬਰਾਬਰ ਚਾਂਦੀ ਰੱਖੀ ਜਾਏ ਇਹਦੇ ਵਜ਼ਨ ਦੇ ਬਰਾਬਰ ਰੇਸ਼ਮ ਰੱਖਿਆ ਜਾਏ ਇਹਦੇ ਵਜ਼ਨ ਦੇ ਬਰਾਬਰ ਇਹ ਜਿਹੜੀ ਖੁਸ਼ਬੂ ਇਹ ਕਸਤੂਰੀ ਇਹ ਰੱਖੀ ਜਾਏ ਇੰਜ ਸੈਯਦਨਾ ਯੂਸਫ ਦਾ ਜਿਤਨਾ ਵਜ਼ਨ ਹੈ ਉਸ ਵਜ਼ਨ ਦੇ ਬਰਾਬਰ ਹੈ ਸਾਰੀਆਂ ਚੀਜ਼ਾਂ ਇਹ ਅਜ਼ੀਜ਼ ਮਿਸਰ ਦਿੰਦਾ ਹੈ ਤੇ ਇਹ ਬੱਚੇ ਨੂੰ ਖਰੀਦ ਲੈਂਦਾ ਹੈ ਹਜ਼ਰਤ ਯੂਸਫ ਨੂੰ ਖਰੀਦ ਲੈਂਦਾ ਹੈ ਮੈਂ ਨਹੀਂ ਕਹਿੰਦਾ ਪਿਆ ਅੱਲਾ ਦਾ ਕੁਰਾਨ ਕਹਿ ਰਿਹਾ ਹੈ ਅੱਲਾ ਫਰਮਾਉਂਦੇ ਨੇ ਵਕਾਲ ਅੱਲਾ ਇਸ਼ਤਰਾਹੁ ਮਿਨ ਮਿਸਰ ਅਲੀ ਇਮਰਾਤੀ ਅਕਰਮੀ ਮਸਵਾਹੁ ਅਸਾ ਅਨਫਾਨਾ ਆਓ ਨਤਖਜ਼ਹੂ ਵਲਦਾ ਇੰਜ ਖਰੀਦਿਆ ਹੈ ਤੇ ਆਪਣੇ ਘਰ ਲੈ ਕੇ ਆਉਂਦਾ ਹੈ ਆਪਣੀ ਬੀਵੀ ਨੂੰ ਆਉਂਦਾ ਹੈ ਆਉਂਦਾ ਹੈ ਮੇਰੀ ਬੀਵੀ ਇਹ ਮੇਰੀ ਘਰਵਾਲੀ ਇਹ ਮੈਂ ਗੁਲਾਮ ਲੈ ਕੇ ਆਇਆ ਵਾਂ ਇਹਨੂੰ ਖਰੀਦ ਕੇ ਲੈ ਕੇ ਆਇਆ ਇਹਦਾ ਖਿਆਲ ਰੱਖੀ ਜਾਂ ਅਸੀਂ ਇਹਦੇ ਕੋਲੋਂ ਕੋਈ ਫਾਇਦਾ ਲਵਾਂਗੇ ਤੇ ਜਾਂ ਇਹਨੂੰ ਆਪਣਾ ਬੇਟਾ ਬਣਾ ਲਵਾਂਗੇ ਓਏ ਪਤਾ ਹੈ ਚੱਲਿਆ ਏ ਉਲਾਦਾ ਦਿੰਦਾ ਤੇ ਅੱਲਾ ਦਿੰਦਾ ਏ ਨਹੀਂ ਦਿੰਦਾ ਤੇ ਤਦ ਵੀ ਅੱਲਾ ਹੀ ਦਿੰਦਾ ਏ ਬਾਦਸ਼ਾਹਾਂ ਨੂੰ ਦਿਲ ਕਰੇ ਤੇ ਨਾ ਦੇਵੇ ਤੇ ਇਹਨਾਂ ਝੁੱਗੀਆਂ ਦੇ ਅੰਦਰ ਰਹਿਣ ਵਾਲਿਆਂ ਨੂੰ ਦੇ ਦੇਵੇ ਇਹ ਹੁੰਦੀਆਂ ਮਰਜ਼ੀਆਂ ਹੈ ਬਸ ਔਕਾਤ ਇਸ ਤਰ੍ਹਾਂ ਹੁੰਦਾ ਬੜੀ ਇਹਦੇ ਕੁੱਲ ਜਾਇਦਾਦ ਬੜਾ ਇਹਦੇ ਕੁੱਲ ਮਾਲ ਏ ਪਰ ਇਸ ਜਾਇਦਾਦ ਦੇ ਅੰਦਰ ਖੇਲਣ ਵਾਲੀ ਔਲਾਦ ਕੋਈ ਨਹੀਂ ਇਹ ਮਰਜ਼ੀਆਂ ਮੇਰੇ ਅੱਲਾ ਦੀਆਂ ਸੈੱਟ ਨਹੀਂ ਹੋ ਰਿਹਾ ਤੁਹਾਡੇ ਕੋਲ ਇਹਨੂੰ ਕੋਈ ਕਰੋ ਯਾਰ ਨਹੀਂ ਮੈਨੂੰ ਨਹੀਂ ਕੋਈ ਬੋਲਿਆ ਜਾ ਰਿਹਾ
ਮਰਜ਼ੀਆਂ ਮੇਰੇ ਅੱਲਾ ਦੀਆਂ ਨੇ ਐ ਮਰਜ਼ੀਆਂ ਯਾ ਦਲਹਨ ਬੁਲਾ ਲਿਆ ਉਹ ਕਰ ਲੈਂਦਾ ਮਰਜ਼ੀਆਂ ਮੇਰੇ ਅੱਲਾ ਦੀਆਂ ਨੇ ਐ ਬਾਦਸ਼ਾਹਾਂ ਨੂੰ ਵੀ ਦਵੇ ਤੇ ਅੱਲਾ ਹੀ ਦਿੰਦਾ ਏ ਨਾ ਦਵੇ ਤੇ ਤਦ ਵੀ ਅੱਲਾ ਹੀ ਦਿੰਦਾ ਏ ਉਹ ਧੀਆਂ ਪੁੱਤ ਯਾਰੋ ਮੋਤੀਆ ਨਮੋਲ ਨੇ ਸਾਰੇ ਇਖਤਿਆਰ ਮੇਰੇ ਅੱਲਾ ਕੋਲ ਨੇ ਅੱਖਾਂ ਵਿੱਚ ਮੋਤੀ ਜੜੇ ਗੋਲ ਗੋਲ ਨੇ ਸਾਰੇ ਇਖਤਿਆਰ ਮੇਰੇ ਅੱਲਾ ਕੋਲ ਨੇ ਐ ਅੱਲਾ ਕੋਲ ਇਖਤਿਆਰ ਨੇ ਕਿਸੇ ਨੂੰ ਔਲਾਦ ਦਵੇ ਤੇ ਤਦ ਵੀ ਆਉਂਦੀਆਂ ਮਰਜ਼ੀਆਂ ਤੇ ਐ ਆਉਂਦਾ ਹੈ ਮੇਰੀ ਘਰਵਾਲੀ ਐ ਮੈਂ ਬੱਚਾ ਲੈ ਕੇ ਆਇਆ ਵਾ ਇਹਦੀਆਂ ਪਰਵਰਿਸ਼ਾਂ ਕਰਨਾ ਤੇ ਅੱਲਾ ਆਪਣੇ ਕੁਰਾਨ ਅੰਦਰ ਫਰਮਾਉਂਦੇ ਪਏ ਨੇ ਐ ਆਪਣੀਆਂ ਤਦਬੀਰਾਂ ਸੋਚਦੇ ਪਏ ਨੇ ਐ ਆਪਣੇ ਫਾਇਦੇ ਤੇ ਆਪਣੇ ਨਫੇ ਸੋਚਦੇ ਪਏ ਨੇ ਅੱਲਾ ਫਰਮਾਉਂਦੇ ਨੇ ਵਾਕਾ ਜ਼ਾਲਿਕਾ ਮੱਕਨ ਨਾਲ ਯੂਸੁਫ ਫਿਲ ਅਰਜ਼ ਐ ਮੇਰਾ ਪਿਆਰਾ ਯੂਸਫ ਆਪਣੇ ਘਰ ਤੋਂ ਤੂੰ ਬੇਘਰ ਹੋਇਆ ਆਪਣੇ ਮਾਪਿਆਂ ਤੋਂ ਦੂਰ ਹੋਇਆ ਆਪਣੇ ਭਰਾਵਾਂ ਨੇ ਤੈਨੂੰ ਦੂਰ ਕੀਤਾ ਆਪਣੇ ਇਲਾਕੇ ਦੇ ਅੰਦਰੋਂ ਨਿਕਾਲ ਦਿੱਤਾ ਐ ਮੇਰਾ ਪਿਆਰਾ ਯੂਸਫ ਪਰੇਸ਼ਾਨ ਨਾ ਹੋਏ ਵਾਕਾ ਜ਼ਾਲਿਕਾ ਮੱਕਨ ਨਾਲ ਯੂਸਫ ਫਿਲ ਅਰਜ਼ ਐ ਮੇਰਾ ਪਿਆਰਾ ਯੂਸਫ ਮੈਂ ਤੈਨੂੰ ਜਗ੍ਹਾ ਦੇ ਦਿਆਂਗਾ ਮੈਂ ਤੈਨੂੰ ਘਰ ਦੇ ਦਿਆਂਗਾ ਹੁਣ ਜਗ੍ਹਾ ਵੀ ਅੱਲਾ ਨੇ ਦੇ ਦਿੱਤੀ ਏ ਘਰ ਵੀ ਦੇ ਦਿੱਤਾ ਮਿਸਰ ਦਾ ਤੇ ਕਿਉਂ ਦਿੱਤਾ ਅੱਲਾ ਫਰਮਾਉਂਦੇ ਨੇ ਵਾਲੀ ਨੂੰ ਅਲੀ ਮਹੂ ਮਿਆ ਤਾਵੀਲ ਅਹਾਦੀਸ ਅੱਲਾ ਫਰਮਾਉਂਦੇ ਨੇ ਇਸ ਜਗ੍ਹਾ ਦਾ ਅਸੀਂ ਇੰਤਖਾਬ ਇਸ ਵਜ੍ਹਾ ਤੋਂ ਕਰਕੇ ਕੀਤਾ ਹੈ ਇਸ ਜਗ੍ਹਾ ਦਾ ਚਨਾਓ ਅਸੀਂ ਇਸ ਵਜ੍ਹਾ ਕਰਕੇ ਕੀਤਾ ਹੈ ਤਾਂ ਕਿ ਸਾਡਾ ਪਿਆਰਾ ਯੂਸਫ ਇਸ ਜਗ੍ਹਾ 'ਤੇ ਰਹਿ ਸਕੇ ਇਹਨੂੰ ਸਾਰੀਆਂ ਇਹਨਾਂ ਚੀਜ਼ਾਂ ਦੀਆਂ ਅਤੇ ਦਿਨਾਈਆਂ ਮੈਂ ਅੱਲਾ ਸਿਖਾ ਸਕਾਂ ਇਹਨੂੰ ਹਕੂਮਤਾਂ ਅਤੇ ਵਜ਼ਾਰਤਾਂ ਦੇ ਤਰੀਕੇਕਾਰ ਸਿਖਾ ਸਕਾਂ ਅੱਲਾ ਫਰਮਾਉਂਦੇ ਨੇ ਇਹ ਸਾਰੀਆਂ ਬਾਤਾਂ ਆਉਂਦੀਆਂ ਪਈਆਂ ਉਹ ਆਉਂਦੇ ਨੇ ਅਸੀਂ ਬੇਟਾ ਬਣਾ ਲਈਏ ਅੱਲਾ ਫਰਮਾਉਂਦੇ ਨੇ ਅਸੀਂ ਤੇ ਜਗ੍ਹਾ ਦਿੱਤੀ ਆਪਣੇ ਪਿਆਰੇ ਯੂਸਫ ਨੂੰ ਤੇ ਨਾਲ ਹੀ ਅੱਲਾ ਫਰਮਾਉਂਦੇ ਨੇ ਵੱਲਾਹੁ ਗਾਲਿਬੁਨ ਅਲਾ ਅਮਰਿਹਿ ਵਲਾਕਿਨ ਅਕਸਰੁ ਅੰਨਾਸ ਲਾ ਯਅਲਮੂਨਾ ਅੱਲਾ ਫਰਮਾਉਂਦੇ ਨੇ ਅਸੀਂ ਗਾਲਬ ਹਾਂ ਅਸੀਂ ਆਪਣੇ ਕੰਮਾਂ ਨੂੰ ਖੂਬ ਕਰਨ ਵਾਲੇ ਹਾਂ ਜੋ ਸਾਡੇ ਇਰਾਦੇ ਨੇ ਜੋ ਸਾਡੀਆਂ ਤਦਬੀਰਾਂ ਨੇ ਜੋ ਸਾਡੇ ਕੰਮ ਨੇ ਉਹ ਕੋਈ ਨਹੀਂ ਜਾਣਦਾ ਆਈਏ ਨਾ ਹੁਣ ਅੱਲਾ ਨੇ ਜਗ੍ਹਾ ਦੇ ਦਿੱਤੀ ਹੈ ਅਜ਼ੀਜ਼ੇ ਮਿਸਰ ਤੇ ਬਾਦਸ਼ਾਹ ਦੇ ਘਰ ਅੰਦਰ ਸੈਯਦਨਾ ਯੂਸਫ ਆਪਣੀ ਜ਼ਿੰਦਗੀ ਗੁਜ਼ਾਰਦੇ ਪਏ ਨੇ ਫਿਰ ਉਹ ਵੀ ਦਿਨ ਆਇਆ ਜਦੋਂ ਆਪ ਪਰਵਾਨ ਚੜ੍ਹਦੇ ਪਏ ਨੇ ਜਵਾਨੀ ਦੀਆਂ ਦਹਲੀਜ਼ਾਂ ਚੜ੍ਹਦੇ ਪਏ ਨੇ ਤੇ ਅੱਲਾ ਫਰਮਾਉਂਦੇ ਨੇ ਵਲੰਮਾ ਬਲਗਾ ਅਸ਼ੁੱਧਾ ਹੋ ਆਤੈਨਾ ਹੁਕਮਾ ਵਾ ਇਲਮਾ ਫਿਰ ਸਾਡਾ ਪਿਆਰਾ ਇਬਰ ਸਾਡਾ ਪਿਆਰਾ ਯੂਸਫ ਇੰਜ ਪਰਵਾਨ ਚੜ੍ਹਦਾ ਹੈ ਇੰਜ ਜਵਾਨੀ ਦੀਆਂ ਬੁਲੰਦੀਆਂ ਤੇ ਚੜ੍ਹਦਾ ਹੈ ਅੱਲਾ ਫਰਮਾਉਂਦੇ ਨੇ ਆਤੈਨਾ ਹੁਕਮਾ ਵਾ ਇਲਮਾ ਅਸੀਂ ਫਿਰ ਇਲਮ ਵੀ ਦੇ ਦਿੱਤਾ ਹੈ ਅਸੀਂ ਫਿਰ ਇਲਮ ਵੀ ਆਪਣੇ ਪਿਆਰੇ ਯੂਸਫ ਨੂੰ ਅਤਾ ਫਰਮਾ ਦਿੱਤਾ ਹੈ ਤੇ ਵਾਕਾ ਜ਼ਾਲਿਕਾ ਨਜ਼ਿਲ ਮੁਹਸਿਨੀਨ ਅੱਲਾ ਫਰਮਾਉਂਦੇ ਨੇ ਨੇਕੀ ਕਰਨ ਵਾਲਿਆਂ ਨੂੰ ਅੱਛਾਈ ਕਰਨ ਵਾਲਿਆਂ ਨੂੰ ਅਸੀਂ ਇੰਜੀ ਬਦਲਾ ਦਿਆ ਕਰਨੇ ਆ ਹੁਣ ਜਦੋਂ ਆਪ ਜਵਾਨੀ ਦੀ ਦਹਲੀਜ਼ ਤੇ ਚੜ ਗਏ ਨੇ ਆਪ ਜਵਾਨ ਹੋ ਗਏ ਨੇ ਇੱਕ ਐ ਜਵਾਨ ਨੇ ਯੂਸਫ ਇੱਕ ਅੱਜ ਦਾ ਜਵਾਨ ਹੈ ਇੱਕ ਐ ਜਵਾਨ ਨੇ ਯੂਸਫ ਅੱਜ ਦਾ ਜਵਾਨ ਹੈ ਜਿਹਦੇ ਕੋਲ ਇਤਨਾ ਹੁਸਨ ਵੀ ਨਾ ਹੋਏ ਇੱਕ ਐ ਜਵਾਨ ਹੈ ਜਿਹਦਾ ਨਾਮ ਹਜ਼ਰਤ ਯੂਸਫ ਹੈ ਅੱਲਾ ਨੇ ਸਾਰੀ ਕਾਇਨਾਤ ਦਾ ਅੱਧਾ ਹੁਸਨ ਇਹਨੂੰ ਦੇ ਦਿੱਤਾ ਲੇਕਿਨ ਸ਼ਰਮਾ ਕਿਤਨੀਆਂ ਨੇ ਹਯਾਵਾਂ ਕਿਸ ਕਦਰ ਜ਼ਿਆਦਾ ਨੇ ਅੱਖਾਂ ਦੇ ਅੰਦਰ ਜ਼ਰਾ ਸੁਣੀਏ ਨਾ ਹੁਣ ਦਿਨ ਗੁਜ਼ਰਦੇ ਗਏ ਨੇ ਅਯਾਮ ਗੁਜ਼ਰਦੇ ਗਏ ਨੇ ਤੇ ਇੱਕ ਦਿਨ ਕੀ ਹੋਇਆ ਹੈ ਵਾਰਾ ਵਾਦਾ ਤੁਹੁਲਾ ਤੇ ਹੁਆ ਫੀ ਬੇਤਿਹਾ ਅਨਫਸੀਏ ਵਗੱਲਾ ਕਤਿਲ ਬਵਾਬਾ ਵਕਾਲਤ ਹੈ ਤਲਕ ਇੱਕ ਦਿਨ ਐਸਾ ਆਇਆ ਹਜ਼ਰਤ ਯੂਸਫ ਇੱਕ ਦਿਨ ਐਸਾ ਆਇਆ ਆਪਣੇ ਇਸ ਘਰ ਦੇ ਅੰਦਰ ਨੇ ਗੁਲਾਮ ਦੀ ਅਸੀਅਤ ਦੇ ਨਾਲ ਨੇ ਹੁਣ ਜਵਾਨ ਨੇ ਪਰਵਾਨ ਚੜ ਗਏ ਨੇ ਤੇ ਇਹ ਜਿਹਨੂੰ ਜ਼ੁਲੈਖਾ ਕਿਹਾ ਜਾਂਦਾ ਹੈ ਅਜ਼ੀਜ਼ੇ ਮਿਸਰ ਦੀ ਬੀਵੀ ਹੈ ਘਰ ਦੇ ਇਹ 7 ਦਰਵਾਜ਼ੇ ਨੇ ਬੰਦ ਕਰ ਲਏ ਨੇ ਇਹਨਾਂ ਨੂੰ ਤਾਲੇ ਲਗਾ ਲਏ ਵਗੱਲਾ ਕਤਿਲਾ ਬਵਾਬ ਇਹਨਾਂ ਨੂੰ ਬੰਦ ਕਰ ਲਿਆ ਹੈ ਤੇ ਇਹ ਜਿਹਨਾਂ ਹਜ਼ਰਤ ਯੂਸਫ ਵਾਸਤੇ ਤਿਆਰ ਹੋਈ ਬਨ ਸਬਰੀ
ਕਰੀਏ ਕਿਉਂਕਿ ਹਜ਼ਰਤ ਯੂਸਫ ਹੁਸੈਨ ਇਸ ਕਦਰ ਜ਼ਿਆਦਾ ਨੇ ਤੇ ਆਪਾਂ ਸਬਰ ਕੇ ਨਾਮ ਜੇ ਇੱਕ ਕਮਰੇ ਦੇ ਅੰਦਰ ਤੇ ਆਂਦੀ ਏ ਯੂਸਫ ਵਕਾਲਤ ਹੈ ਤਲਕ ਆ ਨਾ ਮੇਰੇ ਨਾਲ ਬੁਰਾਈ ਕਰਨਾ ਆ ਨਾ ਯੂਸਫ ਆ ਮੇਰੇ ਨਾਲ ਬੁਰਾਈ ਕਰ ਹਜ਼ਰਤ ਯੂਸਫ ਅਲੈਹਿ ਸਲਾਤੁ ਵਸਲਾਮ ਨੇ ਜਿਹੜਾ ਜੁਮਲਾ ਬੋਲਿਆ ਅੱਜ ਦੇ ਸਮਾਸ਼ਰੇ ਦੀ ਅਕਾਸੀ ਕਰਦਾ ਪਿਆ ਜੇ ਅੱਲਾ ਦੀ ਕਸਮ ਏ ਆ ਫਰਮਾਉਂਦੇ ਨੇ ਕਾਲਾ ਮਾਜ਼ ਅੱਲਾ ਇਨਹੁ ਰੱਬੀ ਅਹਸਨ ਮਸਵਾਯਾ ਆ ਫਰਮਾਉਂਦੇ ਨੇ ਬੀਬੀ ਅੱਲਾ ਦੀ ਪਨਾਹ ਮੈਂ ਅੱਲਾ ਕੋਲ ਮਾਫੀ ਮੰਗਣਾ ਵਾ ਮੈਂ ਉਹਦੇ ਘਰ ਅੰਦਰ ਕਿੰਜ ਖਿਆਨਤ ਕਰਾਂ ਜਿੰਦਾ ਨਮਕ ਮੈਂ ਖਾਣਾ ਪਿਆ ਵਾ ਜਿੰਦੇ ਘਰ ਅੰਦਰ ਖਾਣਾ ਤੇ ਰੋਜ਼ੀਆਂ ਮੈਂ ਖਾਣਾ ਪਿਆ ਵਾ ਇਨਹੁ ਰੱਬੀ ਮਸਵਾਯਾ ਐ ਬੀਬੀ ਡਰ ਨਾ ਉਸ ਅੱਲਾ ਕੋਲੋਂ ਮੈਂ ਆਪਣੇ ਮਾਲਕ ਦੇ ਘਰ ਅੰਦਰ ਜ਼ਿਆਦੀਆਂ ਨਹੀਂ ਕਰ ਸਕਦਾ ਅੱਜ ਮੇਰੇ ਤੇਰੇ ਮੁਆਸ਼ਰੇ ਅੰਦਰ ਦੇਖਣਾ ਘਰਾਂ ਦੇ ਅੰਦਰ ਹੈ ਨੌਕਰ ਹੈ ਕੰਮ ਕਰਨ ਵਾਲਾ ਏ ਲੇਕਿਨ ਇਹਦੀਆਂ ਨਜ਼ਰਾਂ ਦੇ ਅੰਦਰ ਆਵਾਰਗੀ ਏ ਇਹਦੀਆਂ ਨਜ਼ਰਾਂ ਦੇ ਅੰਦਰ ਗੰਦਗੀ ਤੇ ਦਰਿੰਦਗੀ ਏ ਇਹਨਾਂ ਨਜ਼ਰਾਂ ਦੇ ਨਾਲ ਕਿਸ ਕਦਰ ਬੇਹਯਾਈਆਂ ਕਰਦਾ ਹੈ ਲੇਕਿਨ ਹਜ਼ਰਤ ਯੂਸਫ ਫਰਮਾਉਂਦੇ ਨੇ ਐ ਬੀਬੀ ਇਹ ਕਿੰਜ ਹੋ ਸਕਦਾ ਹੈ ਜਿਹੜਾ ਮੈਨੂੰ ਆਉਂਦਾ ਕਿ ਇਹਨੂੰ ਅਸੀਂ ਆਪਣਾ ਬੇਟਾ ਬਣਾ ਕੇ ਰੱਖਾਂਗੇ ਇਹਨੂੰ ਆਪਣੇ ਬੇਟਿਆਂ ਦੀ ਤਰ੍ਹਾਂ ਰੱਖਾਂਗੇ ਮੈਂ ਉਹਦੀ ਅਮਾਨਤ ਦੇ ਅੰਦਰ ਖਿਆਨਤ ਨਹੀਂ ਕਰ ਸਕਦਾ ਇਹ ਵੀ ਕੁਰਾਨ ਨੇ ਸਬਕ ਦਿੱਤਾ ਮੈਨੂੰ ਤੁਹਾਨੂੰ ਉਹ ਵੀਰੇ ਉਹ ਜਿੰਦਾ ਖਾਈਏ ਫਿਰ ਉਹਦੇ ਨਾਲ ਜ਼ਿਆਦੀਆਂ ਨਹੀਂ ਕਰੀਦੀਆਂ ਅੱਜ ਹੈ ਮੁਆਸ਼ਰਾ ਮੇਰਾ ਤੁਹਾਡਾ ਅੱਜ ਹੈ ਸੁਸਾਇਟੀ ਮੇਰੀ ਤੁਹਾਡੀ ਏ ਬੰਦੇ ਅੱਖਾਂ ਵੀ ਉਹਨਾਂ ਨੂੰ ਦਿਖਾਉਂਦੇ ਨੇ ਜਿਨ੍ਹਾਂ ਦਾ ਖਾਂਦੇ ਨੇ ਤੇ ਹਜ਼ਰਤ ਯੂਸਫ ਕੀ ਆਉਂਦੇ ਨੇ ਅਸਲਾ ਨਾਲ ਜਿਹਨੇ ਕੀ ਕਰੀਏ ਤੇ ਨਸਲਾਂ ਥੱਕ ਨਹੀਂ ਭੁੱਲਦੇ ਬੇ ਨਸਲਾਂ ਨਾਲ ਜਿਹਨੇ ਕੀ ਕਰੀਏ ਤੇ ਪੁੱਠੀਆਂ ਚਾਲਾਂ ਚੱਲਦੇ ਹਜ਼ਰਤ ਯੂਸਫ ਆਉਂਦੇ ਨੇ ਮੈਂ ਅਸਲੀ ਹਾਂ ਮੇਰੀ ਜੱਦ ਬੜੀ ਵੱਡੀ ਏ ਮੇਰੀ ਗੱਦੀ ਬੜੀ ਵੱਡੀ ਏ ਐ ਬੀਬੀ ਮੈਂ ਅੱਲਾ ਦੀ ਪਨਾਹ ਮੰਗਣਾ ਕਾਲਾ ਮਾਜ਼ ਅੱਲਾ ਓ ਵੀਰੇ ਓ ਤੇਰਾ ਹੁਸਨ ਕੀ ਹੁਸਨ ਏ ਓ ਤੇਰੀਆਂ ਜਵਾਨੀਆਂ ਕੀ ਜਵਾਨੀਆਂ ਨੇ ਮੈਂ ਤੇ ਇੱਕ ਲਿਖਣ ਵਾਲੇ ਦਾ ਇੱਕ ਮੁਫੱਸਰ ਦਾ ਕੋਲ ਪੜਿਆ ਤੇ ਬੜਾ ਹੈਰਾਨ ਹੋ ਗਿਆ ਐ ਲਿਖਦੇ ਨੇ ਕਿ ਹਰ ਉਹ ਚੀਜ਼ ਜਿਹੜੀ ਬੰਦੇ ਨੂੰ ਬੁਰਾਈ ਤੇ ਅਮਾਦਾ ਕਰਦੀ ਏ ਯੂਸਫ ਦੇ ਕੋਲ ਏ ਲੇਕਿਨ ਇਹਨਾਂ ਬੁਰਾਈ ਦੀ ਤਰਫ ਨਹੀਂ ਨਾ ਦੇਖਿਆ ਹੁਸਨ ਏ ਤੇ ਉਹ ਵੀ ਬੜਾ ਜ਼ਿਆਦਾ ਏ ਜਵਾਨੀ ਏ ਤੇ ਉਹ ਵੀ ਬੜੀ ਜ਼ਿਆਦਾ ਏ ਦਰਵਾਜ਼ੇ ਬੰਦ ਨੇ ਐ ਐ ਜਿੰਨਾ ਐ ਔਰਤ ਆਪ ਨੂੰ ਬੁਲਾ ਰਹੀ ਆਪਣੀ ਤਰਫ ਮਾਇਲ ਕਰਨ ਦੀਆਂ ਕੋਸ਼ਿਸ਼ਾਂ ਕਰਦੀ ਪਈ ਏ ਲੇਕਿਨ ਹਜ਼ਰਤ ਯੂਸਫ ਨੇ ਫਿਰ ਵੀ ਕਿਹਾ ਕਾਲਾ ਮਾਜ਼ ਅੱਲਾ ਤੇ ਨਾਲ ਫਰਮਾਉਂਦੇ ਨੇ ਨਾਲ ਫਰੇਬ ਲਿਆਈ ਅੰਦਰ ਮੈਨੂੰ ਜ਼ੁਲੈਖਾ ਨਾਲ ਫਰੇਬ ਲਿਆਈ ਅੰਦਰ ਮੈਨੂੰ ਵਾੜ ਜ਼ੁਲੈਖਾ ਛੋੜ ਪੱਲਾ ਮੈਂ ਬਾਹਰ ਜਾਵਾਂ ਛੋੜ ਪੱਲਾ ਮੈਂ ਬਾਹਰ ਜਾਵਾਂ ਨਾ ਕਰ ਖਵਾਰ ਜ਼ੁਲੈਖਾ ਆਪ ਪੈਗੰਬਰ ਬਾਪ ਪੈਗੰਬਰ ਤੁਸੀਂ ਤੇ ਬੋਲੋ ਮੈਂ ਜਿਸ ਅੰਦਾਜ਼ ਨਾਲ ਬੋਲਣਾ ਪਿਆ ਮੈਨੂੰ ਪਤਾ ਤੁਸੀਂ ਪਰ ਕਹਿ ਬੋਲੋ ਆਪ ਪੈਗੰਬਰ ਬਾਪ ਪੈਗੰਬਰ ਜਦ ਪੈਗੰਬਰ ਮੇਰਾ ਹੱਕ ਮੇਰੇ ਵਿੱਚ ਠੀਕ ਇਰਾਦਾ ਤੇ ਨਹੀਂ ਜ਼ੁਲੈਖਾ ਤੇਰਾ ਇਹ ਹੁਣ ਬੀਬੀ ਏ ਨਾ ਤੇ ਬੀਬੀਆਂ ਦੇ ਮਕਰ ਫਰੇਬ ਕੋਲੋਂ ਅੱਲਾ ਬਚਾਏ ਜਦੋਂ ਇਹਨਾਂ ਦੇ ਫਿਰ ਮਕਰ ਫਰੇਬ ਇਹਨਾਂ ਨੂੰ ਮਜਬੂਰ ਕਰਦੇ ਨੇ ਫਿਰ ਬੜੇ ਬੜੇ ਬਾਦਸ਼ਾਹ ਤੇ ਬੜੇ ਬੜੇ ਖਾਨਦਾਨ ਜ਼ਲੀਲ ਹੋ ਜਾਂਦੇ ਨੇ ਇਹਨਾਂ ਦੇ ਹੱਥ ਐਨ ਹਜ਼ਰਤ ਯੂਸਫ ਪਰੇਸ਼ਾਨ ਨੇ ਅੱਲਾ ਫਰਮਾਉਂਦੇ ਨੇ ਮੇਰਾ ਪਿਆਰਾ ਯੂਸਫ ਪਰੇਸ਼ਾਨ ਨਾ ਹੋਈ ਮੈਂ ਤੈਨੂੰ ਖੂਹ ਅੰਦਰ ਨਹੀਂ ਰਹਿਣ ਦਿੱਤਾ ਮੈਂ ਤੈਨੂੰ ਉੱਥੋਂ ਬਚਾ ਲਿਆ ਐ ਮੇਰਾ ਪਿਆਰਾ ਮੈਂ ਤੇਰੀਆਂ ਹੀ ਵਾਸਤਾਂ ਉੱਤੇ ਕੀਤੀਆਂ ਐ ਮੇਰਾ ਪਿਆਰਾ ਤੂੰ ਵਿਕਦਾ ਵਕਾਂਦਾ ਆਇਆ ਮੈਂ ਤੇਰੀਆਂ ਪਰਵਰਿਸ਼ਾਂ ਮੈਂ ਤੇਰਾ ਖਿਆਲ ਆਸਮਾਨਾਂ ਦੇ ਰੱਬ ਨੇ ਉੱਤੇ ਵੀ ਰੱਖਿਆ ਤੇ ਐ ਮੇਰਾ ਪਿਆਰਾ
ਹੁਣੇਜ ਕਰਨਾ, ਭੱਜਣਾ ਸ਼ੁਰੂ ਕਰਨਾ, ਦੌੜਨਾ ਸ਼ੁਰੂ ਕਰਨਾ। ਹਜ਼ਰਤ ਯੂਸਫ ਕਹਿੰਦੇ ਨੇ, ਐ ਮੇਰਾ ਪਿਆਰਾ ਅੱਲਾ, ਦਰਵਾਜ਼ਿਆਂ ਨੂੰ ਤਾਲੇ ਲੱਗੇ ਨੇ, ਐ ਬੰਦ ਨੇ ਦਰਵਾਜ਼ੇ, ਤੇ ਅੱਲਾ ਚਾਬੀਆਂ ਦਾ ਮੈਨੂੰ ਪਤਾ ਨਹੀਂ। ਅੱਲਾ ਫਰਮਾਉਂਦੇ ਨੇ, ਮੇਰਾ ਪਿਆਰਾ ਯੂਸਫ, ਐ ਚਾਬੀਆਂ ਦਾ ਮੁਹਤਾਜ ਤੂੰ ਹੋਏਗਾ, ਇਹਨਾਂ ਚੀਜ਼ਾਂ ਦੀਆਂ ਲੋੜਾਂ ਤੇ ਜ਼ਰੂਰਤਾਂ ਤੈਨੂੰ ਆਉਣਗੀਆਂ। ਐ ਮੇਰਾ ਪਿਆਰਾ ਯੂਸਫ, ਇਹਨਾਂ ਚੀਜ਼ਾਂ ਦੀਆਂ ਮੈਨੂੰ ਲੋੜਾਂ ਨਹੀਂ, ਤੂੰ ਦੌੜ ਤੇ ਸਹੀ ਨਾ, ਮੈਂ ਇਹਨਾਂ ਦਰਵਾਜ਼ਿਆਂ ਨੂੰ ਖੋਲਦਾ ਜਾਵਾਂਗਾ। ਹਜ਼ਰਤ ਯੂਸਫ ਦੌੜੇ ਨੇ, ਅੱਲਾ ਨੇ ਆਪਣੇ ਫਜ਼ਲ ਤੇ ਕਰਮ ਦੇ ਨਾਲ ਇਹ ਜਿਹੜੇ ਦਰਵਾਜ਼ੇ ਨੇ ਇਹਨਾਂ ਨੂੰ ਖੋਲ ਦਿੱਤਾ, ਤੇ ਅੱਲਾ ਆਪਣੇ ਕੁਰਾਨ ਅੰਦਰ ਫਰਮਾਉਂਦੇ ਪਏ ਨੇ, ਵਾਲਾ ਕਦ ਹਮਤ ਬਿਹੀ ਵਹਮ ਬਿਹਾ ਲੌਲਾ ਅਰਾ ਬੁਰਹਾਨ ਰੱਬੀ ਕਜ਼ਾਲਿਕਾ ਲਿਨਸਰ ਫਾਨਹੁ ਸੋ ਅਵਲ ਫਾਸ਼ਾ ਇਨਹੁ ਮਿਨ ਇਬਾਦਿਨਾ ਅਲ ਮੁਖਲਸੀਨ। ਥੋੜੀ ਜਿਹੀ ਬਾਤ ਘਟਾਓ, ਬਗੈਰ ਠੀਕ ਕਰੋ। ਇੰਜ ਅੱਲਾ ਫਰਮਾਉਂਦੇ ਨੇ, ਅਸੀਂ ਆਪਣੇ ਪਿਆਰੇ ਯੂਸਫ ਨੂੰ ਮਹਿਫੂਜ਼ ਫਰਮਾਇਆ, ਆਪਣੇ ਯੂਸਫ ਨੂੰ ਮਹਿਫੂਜ਼ ਫਰਮਾਇਆ ਗੁਨਾਹ ਦੇ ਕੋਲੋਂ, ਬੁਰਾਈ ਦੇ ਕੋਲੋਂ। ਲੌਲਾ ਅਰਾ ਬੁਰਹਾਨ ਰੱਬੀ, ਅਗਰ ਅਸੀਂ ਆਪਣੇ ਬੁਹਰਾਨ, ਅਗਰ ਆਪਣੀ ਨਿਸ਼ਾਨੀ ਦੇ ਨਾਲ ਆਪਣੇ ਪਿਆਰੇ ਨੂੰ ਨਾ ਬਚਾਉਂਦੇ। ਅੱਲਾ ਫਰਮਾਉਂਦੇ ਨੇ, ਅਸੀਂ ਬਚਾ ਲਏ ਆਪਣੇ ਪਿਆਰੇ ਯੂਸਫ ਨੂੰ, ਵੀਰੇ ਆਓ, ਗੁਨਾਹਾਂ ਕੋਲੋਂ ਅਗਰ ਕੋਈ ਬਚਾਉਂਦਾ ਅੱਲਾ ਹੀ ਬਚਾਉਂਦਾ ਹੈ। ਅਗਰ ਅੱਛਾਈਆਂ ਦੀ ਕੋਈ ਦਾਵਤ ਦਿੰਦਾ, ਠੀਕ ਹੈ, ਅੱਛਾਈਆਂ ਦੀ ਕੋਈ ਦਾਵਤ ਦਿੰਦਾ ਤੇ ਅੱਲਾ ਹੀ ਦਿੰਦਾ ਹੈ। ਅਗਰ ਚੰਗੇ ਕੰਮਾਂ ਦੀ ਕੋਈ ਦਾਵਤ ਦਿੰਦਾ ਤੇ ਅੱਲਾ ਹੀ ਦਿੰਦਾ ਹੈ। ਇੰਜ ਨਜ਼ਰਤ ਯੂਸਫ ਅਲੈਹਿ ਸਲਾਤੁ ਵਸਲਾਮ ਭੱਜੇ ਨੇ, ਕਜ਼ਾਲਿਕਾ ਲਿਨਸਰਿਫਾਨਹੁ ਸੋ ਅਵਲ ਫਾਸ਼ਾ। ਅੱਲਾ ਫਰਮਾਉਂਦੇ ਨੇ, ਅਸੀਂ ਆਪਣੇ ਪਿਆਰੇ ਨੂੰ ਬੁਰਾਈ ਕੋਲੋਂ ਬਚਾ ਲਿਆ, ਗੰਦਗੀ ਤੇ ਗਲਾਜ਼ਤ ਕੋਲੋਂ ਬਚਾ ਲਿਆ। ਅਗਲੇ ਜੁਮਲੇ ਜ਼ਰਾ ਸੁਣਿਆ ਜੇ, ਜਦੋਂ ਹਜ਼ਰਤ ਯੂਸਫ ਇੰਜ ਭੱਜੇ ਨੇ ਨਾ ਦੌੜ ਲਗਾਈਏ, ਕੁਰਾਨ ਕਹਿੰਦਾ ਪਿਆ, ਮੈਂ ਤੇ ਨਹੀਂ ਨਾ ਕਹਿੰਦਾ ਪਿਆ। ਅੱਲਾ ਫਰਮਾਉਂਦੇ ਨੇ, ਵਸਤਾ ਬਕਲ ਬਾਬਾ ਵਕਦਤ ਕਮੀਸਹੁ ਮਿਨ ਦੁਬੁਰੀ ਵਅਲਫਿਆ ਸੈਯਿਦਾ ਹਾਲਾ ਦਲ ਬਾਬਾ। ਇੰਜ ਅਜ਼ੀਜ਼ੇ ਮਿਸਰ ਦੀ ਔਰਤ ਜਿਹਨੂੰ ਜ਼ੁਲੈਖਾ ਕਿਹਾ ਜਾਂਦਾ, ਐ ਵੀ ਦੌੜੀਏ, ਤੇ ਹਜ਼ਰਤ ਯੂਸਫ ਵੀ ਇੰਜ ਦੌੜੇ ਨੇ, ਤੇ ਇਹਨੇ ਪਿੱਛੋਂ ਸੈਯਦਨਾ ਯੂਸਫ ਦਾ ਕੰਬਰ ਤੋਂ ਕੱਪੜਾ ਪਕੜਿਆ, ਕਮੀਜ਼ ਪਕੜਿਆ, ਤੇ ਕਮੀਜ਼ ਫਟ ਜਾਂਦੀ ਹੈ। ਤੇ ਇੰਜ ਜਦੋਂ ਦਰਵਾਜ਼ਾ ਲਾਸਟ ਦਾ ਦਰਵਾਜ਼ਾ ਖੁੱਲਦਾ ਨਾ, ਤੇ ਸਾਹਮਣੇ ਕੀ ਹੁੰਦਾ, ਫਅਲਫਿਆ ਸੈਯਿਦਾ ਹਾਲਾ ਦਲ ਬਾਬਾ। ਇੰਜ ਸਾਹਮਣੇ ਵੇਖਿਆ, ਅਜ਼ੀਜ਼ੇ ਮਿਸਰ ਖੜਾ, ਬਾਦਸ਼ਾਹ ਖੜਾ, ਤੇ ਇਹ ਜਿਹੜੀ ਔਰਤ ਅੰਦਰ ਹਜ਼ਰਤ ਯੂਸਫ ਨੂੰ ਵਰਗਲਾ ਰਹੀ ਹੈ, ਬਿਸਲਾਮ ਦੀਆਂ ਕੋਸ਼ਿਸ਼ਾਂ ਕਰਦੀ ਪਈ ਹੈ, ਇੰਜ ਬੁਰਾਈ ਵਾਸਤੇ ਮਾਇਲ ਕਰਦੀ ਪਈ ਹੈ, ਤੇ ਨਾਲ ਹੀ ਆਪਣੇ ਖਾਵਦ ਨੂੰ ਵੇਖ ਕੇ ਪੈਰਾਂ ਤੇ ਬਦਲ ਜਾਂਦੀ ਹੈ, ਤੇ ਆਂਦੀ ਕੀ ਹੈ, ਕਾਲਤ ਮਾ ਜਜ਼ਾ ਉਮਨ ਅਰਾਦਾ ਬਿ ਅਹਲਿ ਕਸੂਅਨ ਇਲਾ ਯੂਸ ਜਾਨਾ ਅਜ਼ਾਬ ਅਲੀਮ। ਉਹ ਮੇਰੇ ਸਿਰ ਦੇ ਸਾਈ, ਜਿਹੜਾ ਤੇਰੀ ਬੇਗਮ ਨਾਲ ਬੁਰਾਈ ਦਾ ਇਰਾਦਾ ਕਰੇ, ਉਸ ਬੰਦੇ ਦੀ ਸਜ਼ਾ ਐਈ ਏ, ਜਾਂ ਨੂੰ ਕੈਦ ਕਰ ਦਿੱਤਾ ਜਾਏ, ਜਾਂ ਨੂੰ ਸਖਤ ਅਜ਼ਾਬ ਦੇ ਦਿੱਤਾ ਜਾਏ। ਆਪਣੇ ਖਾਵਤ ਦੇ ਕੇ ਨਾ, ਤੇ ਬੜਾ ਪੈਰਾਂ ਤੇ ਬਦਲ ਗਈ, ਮੁਕਰ ਗਈ, ਕਹਿਣ ਲੱਗੀ, ਇਹ ਦੇਖ ਹੈ ਜਿਹੜਾ ਤੂੰ ਪਾਲਿਆ, ਬੜੇ ਨਾਜ਼ਾਂ ਦੇ ਨਾਲ ਆਪਣੇ ਘਰ ਲਿਆ ਕੇ ਰੱਖਿਆ, ਐ ਤੇ ਨਾ ਮੇਰੀ ਇੱਜ਼ਤ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਂ ਨਾ ਬਚਦੀ, ਤੇ ਹੋ ਸਕਦਾ ਮੇਰੀ ਇੱਜ਼ਤ ਤੇਰੀ ਇੱਜ਼ਤ ਦਾਗਦਾਰ ਹੋ ਜਾਂਦੀ। ਤੇ ਅੱਲਾ ਦੀ ਕਸਮ ਹੈ, ਖਾਮਦਾ ਨੂੰ ਆਪਣੀਆਂ ਬੇਗਮਾਂ ਦਾ ਪਤਾ ਹੁੰਦਾ ਹੈ, ਆਪਣੇ ਘਰ ਦਾ ਪਤਾ ਹੁੰਦਾ ਹੈ। ਕਈ ਔਰਤਾਂ ਬੜੀਆਂ ਹੁਸ਼ਿਆਰ ਹੁੰਦੀਆਂ ਨੇ, ਬੰਦਿਆਂ ਨੂੰ ਪਤਾ ਹੁੰਦਾ, ਲੇਕਿਨ ਉਹ ਨਾ ਕਹਿਣ ਉਹਨਾਂ ਨੂੰ ਕਦੀ, ਤੇ ਵੱਖਰੀ ਗੱਲ ਹੈ। ਤੇ ਇਹਨੂੰ ਪਤਾ ਸੀ ਮੇਰੀ ਔਰਤ ਕੈਸੀ ਹੈ ਜਾਂ ਤੇਜ਼ ਤਰਾਰ ਹੈ। ਤੋ ਸੈਯਦਨਾ ਯੂਸਫ ਕਹਿਣ ਲੱਗੇ, ਕੈਸੀ ਔਰਤ ਹੈ, ਅੰਦਰ ਮੈਨੂੰ ਦਾਵਤਾਂ ਦੇ ਰਹੀ, ਹੁਣ ਬਦਲ ਗਈ। ਤੇ ਅੱਲਾ ਦੇ ਕੁਰਾਨ ਨੇ ਅਗਲਾ ਅੰਦਾਜ਼ ਬੜਾ ਪਿਆਰਾ,
ਹੁਣ ਕੋਈ ਸਾਹ ਨਿਕਲਿਆ ਕੋਈ ਹੁਣ ਸਮਝ ਆ ਰਹੀ ਮੈਨੂੰ ਵੀ ਆਈ ਅਗਲਾ ਅੰਦਾਜ਼ ਜਿਹੜਾ ਅੱਲਾਹ ਦੇ ਕੁਰਾਨ ਨੇ ਬਿਆਨ ਕੀਤਾ ਨਾ ਬੜਾ ਪਿਆਰਾ ਇਹ ਬਾਤਾਂ ਹੁੰਦੀਆਂ ਪਈਆਂ ਤੇ ਅੱਲਾਹ ਫਰਮਾਉਂਦੇ ਨੇ ਐ ਮੇਰਾ ਪਿਆਰਾ ਯੂਸਫ ਪਰੇਸ਼ਾਨ ਨਹੀਂ ਹੋਣਾ ਕਾਲਾ ਹੀਆ ਰਾਵਦਤਨੀ ਅਨ ਨਫਸੀ ਵਸ਼ਹਿਦ ਸ਼ਾਹਿਦੁਮ ਮਿਨ ਅਹਲੀਹਾ ਅੱਲਾਹ ਫਰਮਾਉਂਦੇ ਨੇ ਯੂਸਫ ਇੱਥੇ ਵੀ ਪਰੇਸ਼ਾਨ ਨਹੀਂ ਹੋਣਾ ਮੈਂ ਆਸਮਾਨਾਂ ਦਰਬ ਤੇਰੀਆਂ ਮਦਦਾਂ ਕਰਾਂਗਾ ਮੈਂ ਤੇਰੀਆਂ ਇੱਜ਼ਤਾਂ ਦੀ ਰਖਵਾਲੀ ਕਰਾਂਗਾ ਐ ਕਿੰਜੋ ਸਕਦਾ ਹੈ ਇਤਨੀ ਬੜੀ ਤੇਰੀ ਜੱਦ ਹੋਏ ਇਤਨਾ ਬੜਾ ਤੇਰਾ ਖਾਨਦਾਨ ਹੋਏ ਤੇ ਤੇਰੀ ਇੱਜ਼ਤ ਤੇ ਦਾਗ ਲੱਗ ਜਾਏ ਪਿਆਰਾ ਯੂਸਫ ਐ ਨਹੀਂ ਹੋ ਸਕਦਾ ਐਂਜੀ ਹੋਇਆ ਸੈਯਦਨਾ ਯੂਸਫ ਫਰਮਾਉਂਦੇ ਨੇ ਅੰਦਰ ਮੈਨੂੰ ਵਰਗਲਾਉਂਦੀ ਪਈ ਸੀ ਤੇ ਅੱਲਾਹ ਦੇ ਕੁਰਾਨ ਨਹੀਂ ਇਹ ਗੱਲ ਮੈਨੂੰ ਤੁਹਾਨੂੰ ਦੱਸਦੀ ਹੈ ਵਸ਼ਾਹੀ ਤਾਂ ਸ਼ਾਹੇ ਦੁਮ ਮਿਨ ਆਹਲੀਹਾ ਇਹਨਾਂ ਦੇ ਅਹਲੇ ਘਰ ਵਿੱਚੋਂ ਹੀ ਬਾਜ਼ ਨੇ ਲਿਖਿਆ ਇੱਕ ਛੋਟਾ ਬੱਚਾ ਜਿਹੜਾ ਦੁੱਧ ਪੀਂਦਾ ਜਿਹਦੀ ਦੁੱਧ ਪੀਣ ਦੀ ਉਮਰ ਹੈ ਬਾਜ਼ ਨੇ ਲਿਖਿਆ ਸਿਆਣਾ ਬੰਦਾ ਇਹਦੇ ਅਹਲ ਅੰਦਰੋਂ ਹੀ ਬੋਲਦਾ ਵਸ਼ਾਹੀ ਤਾਂ ਸ਼ਾਹੇ ਦੁਮ ਮਿਨ ਆਹਲੀਹਾ ਇਹ ਆਉਂਦਾ ਐ ਅਜ਼ੀਜ਼ੇ ਮਿਸਰ ਮਸ਼ਵਰਾ ਮੈਂ ਤੈਨੂੰ ਦੇ ਦੇਣਾ ਵਾ ਇਨਕਾਨ ਕਮੀਸੂ ਕੁਦਾ ਮਿਆ ਕੋਬੂਲ ਨੂੰ ਫਸਾ ਦਾ ਕਦ ਵਾ ਹੁਆ ਮਿਨਲ ਕਾਜ਼ੀ ਬੀਨ ਐ ਕਮੀਜ਼ ਦੇਖਣਾ ਯੂਸਫ ਦੀ ਅਗਰ ਤੇ ਕਮੀਜ਼ ਅੱਗੋਂ ਫਟੀ ਹੋਈ ਅਗਰ ਤੇ ਕਮੀਜ਼ ਅਗਲੇ ਹਿੱਸੇ ਤੋਂ ਫਟੀ ਹੋਈ ਤੇ ਯੂਸਫ ਜਿਹੜਾ ਹੈ ਉਹ ਝੂਠਾ ਹੋਏਗਾ ਤੇ ਐ ਤੇਰੀ ਬੀਵੀ ਸੱਚੀ ਹੋਏਗੀ ਇੰਜ ਜਦੋਂ ਕਮੀਜ਼ ਵੇਖੀਏ ਨਾ ਅੱਲਾਹ ਦਾ ਕੁਰਾਨ ਹੈ ਫਲਮ ਮਾਰਾ ਕਮੀਸਾ ਖੁਦਾ ਮਿਨ ਦੋਬੋਰੇ ਕਾਲਾ ਇਨਾਉ ਮਿਨ ਕੈਦ ਕੁੰਨਾ ਇਨਾ ਕੈਦ ਕੁੰਨਾ ਅਜ਼ੀਮ ਜਦੋਂ ਕਮੀਜ਼ ਨੂੰ ਦੇਖਿਆ ਜਾਂਦਾ ਫਲਮ ਮਾਰਾ ਕਮੀਸਾ ਉਹ ਜਦੋਂ ਕਮੀਜ਼ ਵੇਖੀ ਜਾਂਦੀ ਹੈ ਤੇ ਪਿਛਲੀ ਸਾਈਡ ਤੋਂ ਪੱਟੀਏ ਜ਼ਾਹਰੀ ਬਾਤ ਯੂਸਫ ਇੰਜ ਭੱਜੇ ਹੋਣਗੇ ਦੌੜੇ ਹੋਣਗੇ ਤੇ ਇਹਨੇ ਪਿੱਛੇ ਪਕੜਨ ਦੀ ਕੋਸ਼ਿਸ਼ ਕੀਤੀ ਹੋਏਗੀ ਜਦੋਂ ਅਜ਼ੀਜ਼ ਮਿਸਰ ਨੇ ਦੇਖਿਆ ਕਿ ਇਹ ਕਮੀਜ਼ ਤੇ ਪਿੱਛਿਓ ਯੂਸਫ ਦੀ ਪੱਟੀ ਹੈ ਤੇ ਨਾਲ ਹੀ ਸਮਝ ਗਿਆ ਏ ਤੇ ਆਂਦਾ ਕੀ ਏ ਆਂਦਾ ਮਿਨ ਕੇ ਦੇ ਕੁੰਨਾ ਆਂਦਾ ਨੀ ਔਰ ਤੋਂ ਨੀ ਬੀਬੀ ਉਹ ਤੁਹਾਡੇ ਤੇ ਮਕਰ ਫਰੇ ਵੀ ਬੜੇ ਹੁੰਦੇ ਨੇ ਤੁਸੀਂ ਚਾਲ ਬਾਜ਼ ਹੁੰਦੀਆਂ ਜੇ ਇਹ ਤੁਹਾਡੇ ਸਾਰੇ ਡਰਾਮੇ ਤੇ ਸ਼ੋਭਦਾ ਬਾਜ਼ੀਆਂ ਹੁੰਦੀਆਂ ਨੇ ਤੇ ਹਜ਼ਰਤ ਯੂਸਫ ਨੂੰ ਆਂਦਾ ਯੂਸਫ ਆਰਿਜ਼ ਅਨਹਾਜ਼ਾ ਐ ਪਿਆਰੇ ਯੂਸਫ ਐ ਲਾਡਲੇ ਯੂਸਫ ਜਾਨ ਦੇ ਯਾਰ ਐ ਮੇਰੀ ਬੇਗਮ ਦੀ ਗਲਤੀ ਹੈ ਤੇ ਨਾਲ ਆਪਣੀ ਔਰਤ ਨੂੰ ਆਂਦਾ ਵਸਤਗਫਿਰੀ ਲਿਜ਼ੰਬਿਕ ਐ ਮੇਰੀ ਘਰਵਾਲੀ ਐ ਮੇਰੀ ਬੇਗਮ ਤੂੰ ਅੱਲਾਹ ਦੇ ਕੋਲੋਂ ਪਨਾਹ ਮੰਗਣਾ ਅੱਲਾਹ ਦੇ ਕੋਲੋਂ ਤੋਬਾ ਕਰਨਾ ਅੱਲਾਹ ਦੇ ਕੋਲੋਂ ਇਸਤਿਗਫਾਰ ਕਰਨਾ ਅੱਲਾਹ ਦੇ ਕੋਲੋਂ ਮਾਫੀਆਂ ਤਲਬ ਕਰਨਾ ਹੁਣ ਜਦੋਂ ਸਾਰੀਆਂ ਬਾਤਾਂ ਹੋ ਗਈਆਂ ਨੇ ਤੇ ਇੰਜ ਨਾ ਐ ਅਜ਼ੀਜ਼ੇ ਮਿਸਰ ਦੇ ਘਰ ਦੀਆਂ ਗੱਲਾਂ ਮਿਸਰ ਦੇ ਇਲਾਕੇ ਦੇ ਅੰਦਰ ਬੜੀਆਂ ਜਿਹੜੀਆਂ ਫੈਲ ਜਾਂਦੀਆਂ ਨੇ ਬੜੀਆਂ ਫੈਲਦੀਆਂ ਨੇ ਦੂਰ ਦੂਰ ਤੱਕ ਹਰ ਘਰ ਅੰਦਰ ਗੱਲਾਂ ਆਉਂਦੀਆਂ ਪਈਆਂ ਨੇ ਨੀ ਪਤਾ ਜੇ ਬੀਬੀ ਉਹ ਫਲਾਨੀ ਅਜ਼ੀਜ਼ ਮਿਸਰ ਦੀ ਜਿਹੜੀ ਔਰਤ ਹੈ ਆਪਣੇ ਗੁਲਾਮ ਦੇ ਨਾਲ ਫਰੇਫਤਾ ਹੋ ਗਈ ਤੇ ਅਗਲੀ ਗੱਲ ਜਿਹੜੀਆਂ ਕਰਦੀਆਂ ਨੇ ਵਕਾਲਾ ਨਿਸਵਤੁਨ ਫਿਲ ਮਦੀਨਾ ਤਿਮਰਾਤੁਲ ਅਜ਼ੀਜ਼ ਤੁਰਾਵਿਦੁ ਫਤਾਹਾ ਅਨ ਨਫਸੀ ਕਦ ਸ਼ਗਫਾ ਉਬਾ ਇਨਾ ਲਨਰਾਹਾ ਫੀ ਜ਼ਲਾਲਿਮ ਮੁਬੀਨ ਜਿੰਨਾ ਇਸ ਸ਼ਹਿਰ ਅੰਦਰ ਗੱਲਾਂ ਫੈਲ ਗਈਆਂ ਤੇ ਬੀਬੀਆਂ ਦੇ ਕੋਲ ਗੱਲਾਂ ਆਈਆਂ ਰੁਕਿਆ ਨਹੀਂ ਕਰਦੀਆਂ ਘਰ ਘਰ ਅੰਦਰ ਪਹੁੰਚ ਆਇਆ ਕਰਦੀਆਂ ਐ ਆਉਂਦੀਆਂ ਨਹੀਂ ਪਤਾ ਜੇ ਉਹ ਜਿਹੜਾ ਅਜ਼ੀਜ਼ ਮਿਸਰ ਹੈ ਉਹ ਜਿਹੜਾ ਸਾਡਾ ਬਾਦਸ਼ਾਹ ਹੈ ਉਹਦੇ ਘਰ ਵਾਲੀ ਜਿਹੜੀ ਹੈ ਨਾਲ ਉਹਨੇ ਇੰਜ ਆਪਣੇ ਗੁਲਾਮ ਦੇ ਨਾਲ ਆਪਣਾ ਮੂੰਹ ਕਾਲਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ ਤੇ ਹਾਂ ਗੁਲਾਮ ਦੇ ਨਾਲ ਕੋਸ਼ਿਸ਼ਾਂ ਕੀਤੀਆਂ ਤੇ ਹੋਈ ਵੀ ਨਕਾਮ।
ਨਾਮ ਹੈ ਉਹ ਵੀ ਨਾਕਾਮ ਗਈ ਹੈ। ਹੁਣ ਅਜ਼ੀਜ਼ੇ ਮਿਸਰ ਦੀ ਔਰਤ ਲਿਖਣ ਵਾਲਿਆਂ ਲਿਖਿਆ ਹੁਸੈਨ ਹੈ ਵੀ ਬੜੀ ਹੈ, ਉਸਨੂੰ ਜਮਾਲ ਵਾਲੀ ਹੈ ਵੀ ਬੜੀ ਹੈ। ਜਦੋਂ ਇਹਨੂੰ ਇਹਨਾਂ ਗੱਲਾਂ ਦਾ ਪਤਾ ਚੱਲਿਆ ਨਾ ਤੈਨੂੰ ਬੜਾ ਗੁੱਸਾ ਆਇਆ ਹੈ। ਇਹਨੇ ਆਖਿਆ ਅੱਛਾ, ਇਹਨੇ ਹੁਣ ਸਾਰੀਆਂ ਔਰਤਾਂ ਨੂੰ ਜਮ੍ਹਾਂ ਫਰਮਾਇਆ ਹੈ, ਸਾਰੀਆਂ ਔਰਤਾਂ ਜਿਹੜੀਆਂ ਇਸ ਮਿਸਰ ਦੇ ਅੰਦਰ ਰਹਿਣ ਵਾਲੀਆਂ। ਇਹ ਵੀ ਅੱਲਾਹ ਦਾ ਕੁਰਾਨ ਹੀ ਬਿਆਨ ਕਰਦਾ ਪਿਆ। ਫਲੰਮਾ ਸਮਿਅਤ ਬਿਮਕਰਿਹਿੰਨ ਅਰਸਲਤ ਇਲੈਹਿੰਨ ਵਆਤਦਤ ਲਹੁੰਨ ਮੁਤਕਾਂ ਵਆਤਦ ਕੁੱਲ ਵਾਹਿਦਤਿਨ ਮਿਨਹੁੰਨ ਸਿੱਕੀਨ ਵਕਾਲਤ ਖੁਰਜ ਅਲੈਹਿੰਨ ਫਲੰਮਾ ਰਾਇਨਾਹੁ ਅਕਬਰਨਾਹੁ ਵਕਤਾਨਾਹੁ ਵਕਤਾਨਾ ਅਯਦੀਹੁੰਨ ਵਕੁਲਨਾ ਹਾਸ਼ਾ ਲਿਲਾਹਿ ਮਾ ਹਾਜ਼ਾ ਬਸ਼ਰਾ। ਅਜ਼ੀਜ਼ੇ ਮਿਸਰ ਦੀ ਔਰਤ ਨੂੰ ਇਹਨੂੰ ਜ਼ੁਲੈਖਾ ਨੂੰ ਬੜਾ ਗੁੱਸਾ ਆਇਆ। ਇਹਨੇ ਆਖਿਆ ਅੱਛਾ, ਇਹਨੇ ਸਾਰੀਆਂ ਔਰਤਾਂ ਦੀ ਦਾਵਤ ਕੀਤੀ ਹੈ, ਕੁਰਾਨ ਕਹਿੰਦਾ ਪਿਆ ਹੈ ਤੇ ਸਾਰੀਆਂ ਵਾਸਤੇ ਨਾ ਮੁਤਕਾਉਂ ਤਕੀਏ ਲਗਾ ਦਿੱਤੇ ਨੇ, ਇੰਜ ਨਾ ਬੜੇ ਹੁਸੈਨ ਤਕੀਏ ਲਗਾ ਦਿੱਤੇ ਨੇ, ਇੰਜ ਇਹਨਾਂ ਨੂੰ ਉੱਚੀਆਂ ਉੱਚੀਆਂ ਮਸਨਤਾਂ ਤੇ ਬਿਠਾ ਦਿੱਤਾ ਹੈ, ਤੇ ਇੰਜ ਵਾਹਿਦਾ ਤਿਮਿਨ ਹੁਣ ਸਿੱਕੀਨ ਉਹਨਾਂ ਦੇ ਹੱਥਾਂ ਦੇ ਅੰਦਰ ਇੱਕ ਇੱਕ ਛੁਰੀ ਪਕੜਾ ਦਿੱਤੀ ਹੈ, ਤੇ ਜਦੋਂ ਛੁਰੀ ਪਕੜਾਈ ਹੈ ਨਾਲ ਉਹਨਾਂ ਨੂੰ ਫਲ ਪਕੜਾ ਦਿੱਤੇ ਨੇ, ਤੇ ਆਂਦੀ ਹੈ ਲੋਹ ਨਾ ਫਲ ਖਾਓ ਨਾ, ਤੇ ਜਦੋਂ ਇਹ ਫਲ ਖਾਂਦੀਆਂ ਨੇ ਤੇ ਇੰਜ ਨਾ ਅਜ਼ੀਜ਼ੇ ਮਿਸਰ ਦੀ ਔਰਤ ਆਂਦੀ ਹੈ ਵਕਾਲਤ ਖੁਰਜ ਅਲੈਹਿੰਨ ਐ ਯੂਸਫ ਬਾਹਰ ਨਿਕਲਾਂ। ਹੁਣ ਯੂਸਫ ਚਾਹੁੰਦੇ ਤੇ ਨਹੀਂ ਕਿ ਬਾਹਰ ਨਿਕਲਾਂ, ਲੇਕਿਨ ਨਿਕਲਣਾ ਪੈਣਾ ਹੈ ਕਿਉਂਕਿ ਮਜਬੂਰੀ ਹੈ, ਗੁਲਾਮ ਨੇ ਨਾ ਬਾਹਰ ਨਿਕਲਣਾ ਹੈ। ਹੁਣ ਇਹ ਫਲ ਖਾਂਦੀਆਂ ਪਈਆਂ ਨੇ ਤੇ ਸੈਯਦ ਨਾ ਯੂਸਫ ਇੰਜ ਬਾਹਰ ਨਿਕਲਦੇ ਨੇ। ਫਲੰਮਾ ਰਾਇਨਾਹੁ ਅਕਬਰਨਾਹੁ ਵਕਤਾਨਾ ਅਯਦੀਹੁੰਨ ਜਦੋਂ ਇਹਨਾਂ ਯੂਸਫ ਨੂੰ ਵੇਖਿਆ ਤੇ ਫਲਾਂ ਦੀ ਜਗ੍ਹਾ ਤੇ ਆਪਣੀਆਂ ਉਂਗਲਾਂ ਹੀ ਕੱਟ ਲਈਆਂ ਨੇ, ਤੇ ਆਪਣੀ ਜ਼ੁਬਾਨ ਚੋਂ ਆਉਂਦੀਆਂ ਵਕੁੱਲਾ ਹਾਸ਼ਾ ਲਿਲਾਹਿ ਮਾ ਹਾਜ਼ਾ ਬਸ਼ਰਾ। ਨੀ ਜ਼ੁਲੈਖਾ, ਵਾਕਿਆ ਹੀ ਤੂੰ ਸੱਚਾ ਨਿਸਾਮ, ਇਹ ਜਿਹੜਾ ਇਹ ਜਿਹੜਾ ਸਾਨੂੰ ਕੋਈ ਇਨਸਾਨ ਨਹੀਂ ਲੱਗਦਾ, ਇਹ ਤੇ ਸਾਨੂੰ ਕੋਈ ਫਰਿਸ਼ਤਾ ਹੀ ਲੱਗਦਾ ਹੈ। ਤੇ ਆਪਣੀ ਜ਼ੁਬਾਨ ਚੋਂ ਨਾ ਇਹਨਾਂ ਦੇ ਜਿਹੜੇ ਜੁਮਲੇ ਨੇ ਉਹਨਾਂ ਦੀ ਤਰਜਮਾਨੀ ਕਰਨਾ ਚਾਹੁੰਦਾ। ਬਾਤ ਮੈਂ ਸੋਨਾ ਵਾ ਇੱਕ ਐਸੇ ਮਾਜਬੀਨ ਦੀ, ਜੱਗ ਦੇ ਹਸੀਨਾ ਕੋਲੋਂ ਵੱਧ ਕੇ ਹੁਸੈਨ ਦੀ, ਵਜ਼ੂਹਾ ਦਾ ਚਿਹਰਾ ਉਹਦੇ ਚਿਹਰੇ ਦੀ ਕਿਆ ਬਾਤ ਹੈ, ਜ਼ੁਲਫਾਂ ਦੇ ਕੋਲੋਂ ਸ਼ਰਮਾ ਜਾਂਦੀ ਰਾਤ ਏ। ਤੇ ਆਓ ਨਾ ਗੱਲ ਜਿਹੜੀ ਮੈਂ ਦੱਸਣਾ ਚਾਹੁੰਦਾ, ਯੂਸਫ ਨੂੰ ਤੱਕਿਆ ਤੇ ਉਂਗਲੀਆਂ ਕੱਟੀਆਂ। ਬੋਲ ਪਵੋ, ਠੰਡ ਬੜੀ ਹੋ ਸਕਦਾ ਐਸੇ ਬਹਾਨੇ ਦੂਰ ਹੋ ਜਾਏ। ਯੂਸਫ ਨੂੰ ਤੱਕਿਆ ਤੇ ਉਂਗਲੀਆਂ ਨੇ ਕੱਟੀਆਂ, ਆਕਾ ਦੇ ਦੀਵਾਨਿਆਂ ਨੇ ਜਾਨਾਂ ਬਾਹਰ ਸੁੱਟੀਆਂ, ਸੂਲੀ ਤੇ ਵੀ ਬਾਤ ਕਰਦੇ ਉਹਦੇ ਸੱਚੇ ਦੀਨ ਦੀ। ਬਾਤ ਮੈਂ ਸੁਣਾਵਾਂ ਇੱਕ ਐਸੇ ਮਹਜਬੀਨ ਦੀ, ਗੱਲ ਮੈਂ ਦੱਸਣਾ ਪਿਆ ਵਾ, ਅੱਲਾਹ ਦੀ ਕਸਮ ਏ, ਇਹਨਾਂ ਨੇ ਜਦੋਂ ਉਂਗਲਾਂ ਕੱਟ ਲਈਆਂ ਆਪਣੀਆਂ ਉਂਗਲਾਂ ਤੇ ਛੁਰੀਆਂ ਚਲਾ ਲਈਆਂ ਤੇ ਆਪਣੀ ਜ਼ੁਬਾਨ ਚ ਆਉਂਦੀਆਂ ਨੇ ਵਕੁੱਲਾ ਹਾਸ਼ਾ ਲਿਲਾਹਿ ਮਾ ਹਾਜ਼ਾ ਬਸ਼ਰਾ। ਵਾਕਿਆ ਹੀ ਹੈ ਕੋਈ ਅੱਲਾਹ ਦਾ ਬੰਦਾ ਤੇ ਨਹੀਂ ਫਰਿਸ਼ਤਾ ਹੀ ਲੱਗਦਾ ਏ। ਜਦੋਂ ਇਹ ਸਾਰੀਆਂ ਬਾਤਾਂ ਹੋਈਆਂ ਤੇ ਫਜ਼ਕਾਲਤ ਫਜ਼ਾਲਿਕੁਨ ਅਲਜ਼ੀ ਲੁਮਤੁਨਨੀ ਫੀ, ਤੇ ਐ ਜਿਹੜੀ ਅਜ਼ੀਜ਼ੇ ਮਿਸਰ ਦੀ ਔਰਤ ਆਂਦੀ ਐ ਤੁਸੀਂ ਐਵੇਂ ਹੀ ਮੈਨੂੰ ਗੱਲਾਂ ਕਰਦੀਆਂ ਸੋ, ਹੁਣ ਵੇਖਿਆ ਜੇ ਐ ਨੌਜਵਾਨ ਐ ਗੁਲਾਮ ਐ ਜਿੰਦੇ ਬਾਰੇ ਤੁਸੀਂ ਮੈਨੂੰ ਗੱਲਾਂ ਕਰਦੀਆਂ ਪਈਆਂ ਸੋ, ਜਿੰਦੇ ਬਾਰੇ ਤੁਸੀਂ ਮੈਨੂੰ ਤਾਨੇ ਮਾਰਦੀਆਂ ਪਈਆਂ ਸੋ, ਐ ਬਾਤਾਂ ਸਾਰੀਆਂ ਹੋਈਆਂ ਨਾ ਤੇ ਐ ਕੀ ਆਂਦੀ ਐ ਵਾਲਾ ਕਦਰਾ ਵਾ ਤੂੰ
दावत की मिस्र दी औरत ने यानी जुलेखा ने मेरी सहेली हूं भी उस यूसुफ नु कह दवो अगर मेरे नाल बुराई करेगा तो ठीक है मैं उन्हें बड़ा मालो सवाब दवांगी मैं उन्हें बड़ी रैश ते बड़िया अच्छिया चीजा नाल हमकिनार करांगी उनके वास्ते आराम होएगा उनके वास्ते सुकून होएगा ते अगर उन्हें मेरी गल हले भी ना मनी ते ना लिया दे वाला इलम यफाल मा आमरुहो लयसजुनन वाला यकूनम मिन सागिरीना अगर उन्हें हले भी मेरी गल ना मनी ते मैं उन्हें जेल अंदर भिजवा देंगे मैं उन्हें जेल अंदर बंद करा देंगे ऐ औरतां दियां ने ऐ गुलाम असी मन्या तू बड़ा नेक होएगा बड़ा तू अच्छा होएगा लेकिन अगर तू अंदी गल ना मनी ते तू जलील हो जाएगा तू जेल अंदर बंद हो जाएगा जद इन गल्ला हुईया ना ते हजरत यूसुफ ने अल्लाह दे सामने दुआवां की कीतियां आप फरमांदे ने काला रब्बे सजनो अहब्बु इलैया मिम्मा यदूननी इलैये ऐ मेरे अल्लाह एक तरफ बुराई है एक तरफ गुनाह है एक तरफ जना है एक तरफ गंदगी है ते दूसरी तरफ अल्लाह जेल है ते आप अपनी जुबान अंदरों फरमांदे ने रब्बी सिजनु अहब्बु इलैया मिम्मा यदूननी ऐ अल्लाह मैनू पसंद है जेल अंदर जाना पर मैं गुनाह नहीं कर सकता ओ वीरे तू भी इंजी करया करना तेनू कोई दावत दे तेनू कोई दावत दे बुराई दी तेनू कोई दावत दे गंदगी दी ते गंद ना मारिया कर मैं मन्या तू दुनिया तो चुप के हर गुनाह कर सकना होएगा हर बुराई कर सकना होएगा लेकिन अल्लाह की कसम अल्लाह तू नहीं ना चुप सकता ते अल्लाह फरमाते ने असी अपने प्यारे यूसुफ की दुआ कबूल कर ली फस्ता जा बला वो रब हो फसारा फा अन हो गई दुन्ना असी अपने प्यारे यूसुफ की दुआ कबूल कर ली ते उन्हें जेल अंदर भेज दिता है उनके वास्ते जेल नूं पसंद कर लिया है हुण जदों हजरत यूसुफ जेल अंदर अरसा गुजारदे पे ने हुण जेल हो गई है जेल इस वास्ते होई है अज़ीज़े मिस्र ने सुनिया हर तरफ आवाजा उठदिया पईआं ओ यार साडा बादशाह होए साडा वजीर होए ते उनकी बीवी अपने गुलाम दे नाल बुराई दा इरादा कर रहे हजरत यूसुफ जेल अंदर दिन गुजार दे पे ने ते जेल अंदर दो कैदी होर ने कैदी ते होर भी बड़े ने पर दो कैदी ने इन्हां दे अंदर एक साकी है जेड़ा अपने बाद शानो अपने मालिक नु शराब नचोड़ नचोड़ के पियाया करदा है ते दूसरा जेड़ा है ओ बवरची है जिन्हूं नांगरी कहा जांदा है खाना पकान वाला बवरची है ऐ दोवें नाल हजरत यूसुफ दे इस जेल अंदर बंद ने अल्लाह दा कुरान गेंदा पे है वदाखला माहु सिजन फतयाना ऐ दो दाखल होए ने नाल ते काला अहदुहुमा इन्नी अरानी आसिर खमरा ते एक ने ख्वाब देखे मैं शराब नचोड़ ना पिया वा एक ने ख्वाब देखे मैं शराब नचोड़ नचोड़ के अपने बादशाह नु पिया ना पिया वा ते वकाल आकर इन्नी अरानी अहमिल फौकरा असे खुबदा ते दूसरे ने ख्वाब देखे मैं अपने ना सर दे उते रोटियां उठाइया होइया ने मैं अपने सर दे उते खाना उठाया होया ते खाना जेड़ा है ना खूब सन ताकुल तेरो मिन गो इंदे अंदरों परिंदे जेड़े खाना खांदे पे ने परिंदे खाना उचकदे पे ने ऐ दोवें जेल दे साथी ने हजरत यूसुफ दे ते इन्हां ने ख्वाब देखे आए आंदे ने उन ख्वाब दी तबीर किनू पुछिए ते इन्हां वेखे ऐ नौजवान जिंदा नाम यूसुफ है
ਜਿਹੜਾ ਬੜਾ ਅੱਛਾ ਤੇ ਬੜਾ ਨੇਕ ਹੈ, ਜਿਹੜਾ ਬੜੇ ਅੱਛੇ ਤਰੀਕੇ ਦੇ ਨਾਲ ਸਿਲਾ ਰਹਿਮੀ ਦੇ ਨਾਲ ਇੰਜ ਜੇਲ੍ਹ ਦੇ ਅੰਦਰ ਜ਼ਿੰਦਗੀ ਗੁਜ਼ਾਰਦਾ ਪਿਆ ਹੈ ਤੇ ਇਹਨਾਂ ਖਾਬ ਦੇ ਕੇ ਨਾ ਤੇ ਹਜ਼ਰਤ ਯੂਸਫ ਦੇ ਕੋਲ ਆ ਜਾਂਦੇ ਨੇ, ਆਉਂਦੇ ਨੇ ਨੱਬੇ ਇਨਾ ਬੀ ਤਵੀਲ ਹੀ ਇੰਨਾ ਨਰਾ ਕਮਿਨਲ ਮੁਹਸਿਨੀ ਨਾ, ਆਉਂਦੇ ਨੇ ਐ ਪਿਆਰੇ ਇਹਨੇ ਕੀਆਂ ਕਰਨੇ ਵਾਲੇ, ਐ ਪਿਆਰੇ ਇੱਕ ਦੂਸਰੇ ਦਾ ਅਹਿਸਾਸ ਕਰਨੇ ਵਾਲੇ ਯੂਸਫ, ਅਸੀਂ ਇਹ ਖਾਬ ਦੇਖਿਆ ਤੇ ਇਹਨਾਂ ਦੀ ਸਾਨੂੰ ਤਬੀਰ ਬਦਲਾਣਾ। ਉਹ ਸ਼ੁਰੂ ਅੰਦਰ ਜੋ ਆਪ ਨੇ ਖਾਬ ਦੇਖਿਆ ਸੀ ਤੇ ਆਪ ਦੇ ਬਾਬਾ ਯਾਕੂਬ ਨੇ ਫਰਮਾਇਆ ਬੇਟਾ ਇੱਕ ਵਕਤ ਆਏਗਾ ਤੈਨੂੰ ਯਾਰਾਂ ਸਿਤਾਰੇ ਚੰਨ ਸੂਰਜ ਸਜਦਾ ਕਰੇਗਾ, ਅੱਲਾ ਤੈਨੂੰ ਖਾਬਾਂ ਦੀ ਤਬੀਰ ਦਾ ਇਲਮ ਦੇਗਾ। ਅੱਜ ਅੱਲਾ ਨੇ ਉਹ ਵੇਲਾ ਲਿਆ ਦਿੱਤਾ ਏ, ਅੱਜ ਉਹ ਵਕਤ ਲਿਆ ਦਿੱਤਾ ਸੈਯਦਨਾ ਯੂਸਫ ਤੇ ਕਿ ਖਾਬਾਂ ਦੀ ਤਬੀਰ ਕਰਨ। ਜਦੋਂ ਇਹਨਾਂ ਨੇ ਆਪ ਕੋਲੋਂ ਪੁੱਛਿਆ ਆਪ ਨੇ ਫਿਲ ਫੋਰੀ ਖਾਬ ਦੀ ਤਬੀਰ ਨਹੀਂ ਕੀਤੀ, ਬਲਕਿ ਆਪ ਫਰਮਾਉਂਦੇ ਨੇ ਕਾਲਾ ਲਾ ਯਾਤੀ ਕੁਮਾ ਥਾ ਮੁਨ ਤੁਰ ਜ਼ਕਾ ਨਹੀਂ ਇਲਾ ਨੱਬਾ ਤੂ ਕੁਮਾ ਬੀ ਤਵੀਲ ਹੀ ਕਬਲਾ ਅਤਿਆ ਕੁਮਾ ਜ਼ਾਲ ਕੁਮਾ ਮਿਮਾ ਅਲਮਨੀ ਰੱਬੀ। ਆਪ ਫਰਮਾਉਂਦੇ ਨੇ ਓਏ ਮੇਰੇ ਕੈਦ ਦੇ ਸਾਥੀਓ, ਓਏ ਮੇਰੇ ਜੇਲ੍ਹ ਦੇ ਨੌਜਵਾਨੋ, ਮੈਂ ਤੁਹਾਨੂੰ ਖਾਬ ਦੀ ਤਬੀਰ ਦੱਸ ਦਿਆਂਗਾ, ਪਰ ਹੁਣ ਜ਼ਰਾ ਖਾਣੇ ਦਾ ਟਾਈਮ ਆ ਗਿਆ ਏ, ਹੁਣ ਖਾਣਾ ਆ ਲਵੇ ਤੇ ਖਾਣੇ ਤੋਂ ਪਹਿਲਾਂ ਪਹਿਲਾਂ ਹੀ ਮੈਂ ਤੁਹਾਨੂੰ ਤਬੀਰ ਦੱਸ ਦਿਆਂਗਾ। ਤੇ ਇੰਜ ਜਦੋਂ ਖਾਣਾ ਲਿਆਇਆ ਨਹੀਂ ਨਾ ਆਪ ਇੰਜ ਤਬੀਰ ਕੀ ਦੱਸਦੇ ਨੇ, ਬਲਕਿ ਆਪ ਤਬੀਰ ਨਹੀਂ ਬਦਲਾਉਂਦੇ, ਆਪ ਨੇ ਨਾਲ ਹੀ ਇਹਨਾਂ ਕੋਲੋਂ ਨਾ ਇੱਕ ਗੱਲ ਦਾ ਫਾਇਦਾ ਉਠਾਇਆ ਕਿ ਚਲੋ ਯਾਰ ਇਹਨਾਂ ਨੂੰ ਹੁਣ ਕੰਮ ਤੇ ਮੇਰੇ ਨਾਲ ਹੈ ਨਾ, ਤੇ ਕਿਉਂ ਨਾ ਇਹਨਾਂ ਨੂੰ ਮੈਂ ਅੱਲਾ ਦੀ ਤਰਫ ਦਾਵਤ ਦੇ ਦਿਆਂ। ਉਹ ਵੀਰਿਆ ਇਹ ਦਾਵਤ ਤੇ ਤੁਹੀਦ ਦੇ ਨਾ ਬਹੁਤ ਬੜਾ ਅਮਲ ਹੈ। ਉਹ ਯਾਰ ਨਾ ਕਿਹਾ ਕਰ ਜਿੱਥੇ ਕੋਈ ਲੱਗਾ ਤੇ ਲੱਗਾ ਰੇ, ਮੈਂ ਕੀ ਕਹਿਣਾ ਹੈ, ਹਜ਼ਰਤ ਯੂਸਫ ਜੇਲ੍ਹ ਅੰਦਰ ਤੇ ਦਾਵਤ ਤੇ ਤੁਹੀਦ ਦੇਂਦੇ ਪਏ ਨੇ, ਇਹ ਬਹੁਤ ਬੜਾ ਅਮਲ ਹੈ। ਆਪ ਆਪਣੀ ਜ਼ੁਬਾਨ ਚੋਂ ਫਿਰ ਜਿਹੜੇ ਜੁਮਲੇ ਪਿਆਰ ਨਾਲ ਫਰਮਾਉਂਦੇ ਨੇ, ਆਪ ਫਰਮਾਉਂਦੇ ਨੇ ਵਤਬਾ ਤੂੰ ਮਿਲਾ ਤਾਬਾ ਇਬਰਾਹੀਮ ਵੈਸਹਾਕਾ ਵਯਾਕੂਬ ਮਾ ਕਾਨਾ ਲਨਾ ਅਨ ਨੁਸ਼ਰਿਕ ਬਿੱਲਾਹਿ ਮਿਨ ਸ਼ੈ ਜ਼ਾਲਿਕ ਮਿਨ ਫਜ਼ਲਿਲਾਹਿ ਅਲੈਨਾ ਵਾਲਨ ਨਾਸਿ ਵਲਾਕਿਨ ਅਕਸਰਨ ਨਾਸਿ ਲਾ ਯਸ਼ਕੁਰੂਨ। ਓਏ ਮੇਰੇ ਜੇਲ੍ਹ ਦੇ ਸਾਥੀਓ, ਮੈਂ ਤੇ ਮੇਰੇ ਬਾਪ ਦਾਦਾ ਦਾ ਦੀਨ ਜਿਹੜਾ ਹੈ ਉਹ ਬੜਾ ਅੱਛਾ ਦੀਨ ਹੈ, ਤੇ ਯਾਰ ਅੱਲਾਹ ਨੂੰ ਬੁਲਾਇਆ ਕਰੋ, ਅੱਲਾਹ ਨੂੰ ਆਪਣਾ ਮਾਲਕ ਮੰਨਿਆ ਕਰੋ। ਨਾਲ ਆ ਫਰਮਾਉਂਦੇ ਯਾ ਸਾਹਿਬ ਇਸਜਨੇ ਅਰਬਾਬ ਮੁਤਫਰਿਕੂਨ ਖੈਰੁਨਾ ਮਿਲਲਾਹੁਲ ਵਾਹਿਦੁਲ ਕਹਾਰ। ਆਪ ਫਰਮਾਉਂਦੇ ਨੇ ਮੇਰੇ ਜੇਲ੍ਹ ਦੇ ਸਾਥੀਓ ਤੇ ਨੌਜਵਾਨੋ, ਚੋਖੇ ਰੱਬ ਆਲਾ ਨੇ ਜ਼ਿਆਦਾ ਰੱਬ ਅੱਛੇ ਨੇ ਜਾਂ ਇੱਕੋ ਹੀ ਰੱਬ ਅੱਛਾ ਹੈ ਜਾਂ ਇੱਕੋ ਹੀ ਵਾਹਦਾ ਉਲਾ ਸ਼ਰੀਕ ਅੱਛਾ ਹੈ। ਉਹ ਵੀਰਿਓ ਅੱਲਾ ਦੀ ਕਸਮ ਹੈ, ਅਗਰ ਮਾੜੇ ਦਿਨ ਆਉਂਦੇ ਤਦ ਵੀ ਅੱਲਾ ਦਾ ਹੀ ਰਿਹਾ ਕਰ, ਅਗਰ ਚੰਗੇ ਦਿਨ ਆਉਣ ਤਦ ਵੀ ਅੱਲਾ ਦਾ ਹੀ ਸ਼ੁਕਰ ਗੁਜ਼ਾਰ ਰਿਹਾ ਕਰ। ਓਏ ਅਗਰ ਤੇਰੇ ਤੇ ਕੋਈ ਐਸਾ ਵੇਲਾ ਆ ਜਾਏ ਤਦ ਵੀ ਰੱਬ ਦਾ ਸ਼ੁਕਰ ਗੁਜ਼ਾਰ ਰਿਹਾ ਕਰ, ਰੱਬ ਦੇ ਗਿਲੇ ਨਾ ਕਰਿਆ ਕਰ, ਰੱਬ ਦੇ ਸ਼ਿਕਵੇ ਨਾ ਕਰਿਆ ਕਰ, ਰੱਬ ਦੇ ਬਾਰੇ ਬਾਤਾਂ ਨਾ ਕਰਿਆ ਕਰ। ਨਾਲ ਆ ਫਰਮਾਉਂਦੇ ਨੇ ਮਾਤਾ ਬੁਦੂਨ ਮਿਨ ਦੂਨੀਏ ਇਲਾ ਅਸਮਾ ਅਨ ਸਮੈ ਤੁਮੋਹਾ ਅੰਤੁਮ ਵਾਬਾਕੁਮਾ ਅੰਜ਼ਲੱਲਾਹੁ ਬਿਹਾ ਮਿਨ ਸੁਲਤਾਨ ਇਨਿਲ ਹੁਕਮੁ ਇਲਾ ਲਿਲਾਹ ਅਮਾਰਾ ਅੱਲਾ ਤਾਬੁਦੂ ਇਲਾ ਇਯਾ ذلك الدين القيم ولكن اكثر الناس لا يعلمون। ਓਏ ਮੇਰੇ ਜੇਲ੍ਹ ਦੇ ਪਿਆਰੇ ਯਾਰੋ, ਓਏ ਮੇਰੇ ਜੇਲ੍ਹ ਦੇ ਨੌਜਵਾਨੋ,
चंगे दिनां ते तद भी रब दा शुकर गुजार, माड़े दिनां ते तद भी रब दा शुकर गुजार। असल है दोनों जवान कौन ने, ऐ दोनों जवान ने, एक जेड़ा शराब नचोड़ के अपने बादशाह नूं पिलांदा है, ते एक जेड़ा ना बोरची खाना खिलांदा है। असल अंदर जेड़ा वक्त दा कोई होर बंदा सी ना, इहनूं बादशाह नाल सदा गया आंदा, यार तुसी दोवें बंदे बादशाह दे करीब जे, ते इंज ना बादशाह नूं अगर तुसी जहर दे दिओ मार दिओ, ते मैं तुहानूं इंज ना बड़ा इनाम दे दियांगा। ते इंज जदों खाने दा टाइम होया, ऐ जेड़ा शराब नचोड़दा है, ऐ आंदा यार बवरची मैं ते इंज खाने अंदर शराब अंदर जहर नहीं मिला सकदा। ऐ जेड़ा बवरची है खाना बनाना लाइने खाने दे अंदर जहर मिला दिता है, खाने दे अंदर मिलावट कर दी है। जदों बादशाह खाने दी टेबल ते आंदा है, ते ऐ जेड़ा बवरची जिन्हें जहर मिलाई है ना, ऐ होशियारी करदा है, अपने अल्लों बड़ा तेज बनदा है। आंदा बादशाह ऐ जेड़ा तैनू शराब पियान वाला है, ऐ जेड़ा तैनू पानी पियान वाला है, इंदे अंदर जहर है, ते ऐ जेड़ा शराब पियान वाला है, आंदा बादशाह सलामत, ऐ झूठ बोलदा पिया, मेरे दिल इल्जाम लगांदा पिया जे, ऐसी गल कोई नहीं। बादशाह आंदा हां तू ए पानी पी शराब पी ना, मैनूं पता चल जाएगा। ते ऐ जेड़ा पानी पिलांदा इन्हें पानी पी लिया है, ते ऐ जेड़ा खाना तैयार करदा इन्हूं कहा तू खाना खाना, ऐ इनकार कर देंदा आंदा मैं खाना नहीं खाना। ऐ बादशाह खाना जानवरां नूं पा देंदा है, इन्हां दरिंदियां नूं पाउंदे ने ते मर जांदे ने। ऐ बादशाह आंदा हुण तैनूं दोवां नूं जेल है, ओए तू मैनूं टाइम नाल नहीं ना दस्या। ऐ ओह दोवें बंदे ने ते हुण हज़रत यूसुफ नूं ख्वाब दी तबीर पुछदे पए ने, आपने तौहीद दा दरस दित्ता है, आपने इन्हां नूं तौहीद दा वाज कीता है, दहीद दा इन्हां नूं सबक दे दरस दित्ता है। आइए ना फिर जदों इह सबक दित्ता है, ते नाल ही उहनां हज़रत हज़रत यूसुफ इन्हां नूं ख्वाब दी तबीर दसन लगे ने। गल मैं खत्म करन लगा, आप फरमांदे ने या साहिब इस्सिजन अम्मा अहदुकुमा फयस्के रब्बाउ खमरा। ऐ मेरे कोलों ख्वाब दी तबीर पुछने वालों, जेड़ा तुहाडे अंदरों इंज शराब नचोड़दा पिआ, उहदी तबीर है खै ओ आजाद हो जाएगा, ओनू छड़ दिता जाएगा, ओ बादशाह दी खिदमत करेगा। ते नाल या का हजरत यूसुफ फरमांदे ने वा अमल आखर फयुसलब फता कुल तैर मिर रासी कुजियल अमर लजी। आप फरमांदे ने ते जिंदे सिर दे उत्ते रोटियां दा छाबा है, जिंदे सर ते रोटियां ने, ते परिंदे उच्च कुछ गले के जांदे पे ने। ऐ मेरे यार बड़े अफसोस नाल तेनू दसना पै रहा है कि तेनू फांसी हो जाएगी, तेनू सूली दे दिता जाएगा। ते नाल ही हज़रत यूसुफ फरमांदे ने वकाला लिल्लज़ी ज़न्ना अन्नहु नाजिमुन मज़कुरनी इंदा रब्बिक फअंसाहु शैतानु ज़िक्रा रब्बिहि फलबिसा फिस्सिजनि बिज़ा सिनीन। ते जेड़ा बंदा आजाद होना सी ना, जिन्हों छड़िया जाना सी एक साथी नो, हजरत यूसुफ आंदे ने यार जदों तू आजाद हो जाए ना, जदों तू आजाद हो जाए, जदों तेनू छड़ दिता जाए, जदों तेनू छड़ दिता जाए, जदों तेनू छड़ दिता जाए, ते अपने बादशाह नू कहीं जाके अपने बादशाह नू पैगाम दई जाके, ओ जड़ा कैद दे अंदर एक नौजवान है जिंदा नाम यूसुफ है, ओ ते बे आजाद कर दो ना, ओनू छड़ दो। अल्लाह फरमांदे ने फअंसाहु शैतानु ज़िक्रा रब्बे, ते उस बंदे नू शैतान ने भुला दिता कि वह जिक्र करे हजरत यूसुफ दा अपने बादशाह दे सामने, के बादशाह ओ जेड़ा ओ ते बेगुनाह है। ते अल्लाह फरमांदे ने साडे कोल सारियां चीजां दे इख्तियार ने, असी चाहने सा यूसुफ रवे ते चीजां सिख ले पिज़ा सीनी ना। फिर कुछ अरसा तक
بعد نے کیا 12 سال لیکن آپ بیزا سنین قرآن اندر کے کچھ عرصہ پھر جیل اندر رہے تے جیل اندر ہی رہندے پھر ایک دن بادشاہ نو وی خواب آندا ہے جندہ سی اگلے جمعے ذکر کران گے اپنے دوست دی فرمائش پوری کریے تے گل ختم کر دئیے او جب حسن تھا ان کا جلوہ نما جب حسن تھا ان کا جلوہ نما انوار کا عالم کیا ہوگا ہر کوئی فدا ہے بن دیکھے دیدار کا عالم کیا ہوگا اللہم صلی علی پڑھ لو ماشاء اللہ تسی نے ہوں سردی لنگ جی اج ماننا بڑا زور لبایا سپیکر نے جڑا نا گلا اگے بھی خراب سی لیکن انہیں ہور بیمار کرتا ہے تسی ذرا پڑھو سردی دور ہو جائے اللہم صلی علی سیدنا محمد اللہم صلی علی سیدنا و مولانا محمد جس وقت حلیمہ کی گودی جس وقت حلیمہ کی گودی انوار خدا سے روشن تھے اس وقت حلیمہ دائی کے گھر بار کا عالم کیا ہوگا اللہم صلی علی سیدنا و مولانا محمد ایک سمت ابو بکر عمر ایک سمت ابو بکر عمر ادھر عثمان و علی ان جگمگ تاروں میں ان جگمگ جگمگ تاروں میں مہتاب کا عالم کیا ہوگا اللہم صلی علی سید دینا و مولانا گل ختم ہونے لگی ہے معراج کی شب جب اللہ نے معراج کی شب جب اللہ نے محبوب اپنے کو بلوایا اے سوچو تو صحیح ان دونوں میں اے سوچو تو صحیح ان دونوں میں گفتار کا عالم کیا ہوگا اللہم صلی علی سیدنا و مولانا محمد جس وقت تے خدمت میں ان کے جس وقت تے خدمت میں ان کے ابو بکر عمر عثمان و علی اس وقت رسول اکرم کے دربار کا عالم کیا ہوگا اللہم صلی علی سیدنا و مولانا محمد اگلا جمعہ انشاءاللہ بادشاہ نے ایک خواب دیکھیا ان دی تعبیر آپ نو پھر اللہ نے بتلائی آپ نے اگے بادشاہ نو بتلائی پھر اللہ آپ نو وزیر دا عہدہ بادشاہ دا عہدہ حضرت یوسف نو عطا فرما دے نے پھر برا دربار اندر آندے نے ایتھوں انشاءاللہ اسی اگلی گل شروع کرانگے وآخر دعوانا ان الحمدللہ